साध संगत के अंचल लावू बिखम नदी जाय तरणी कृपा करहो दीन के दाते मेरा गुण अवगुण ना बिचारो कोई माटी का क्या तुपै स्वामी मानस की गत एही सतनाम वाहिगुरु साहिब जीओ श्री राग महला तीजा अमृत छोड़ बिखिया लोभाने सेवा करह विडाणी अपना धर्म गवावै बूझै नाही अन दिन दुख विहाणी मन मुख अंध न चेतही डूब मुए बिन पाणी हासरा हजूर जहरा सुहूर सर्व कला भरपूर चवर छतर तखत दे मालक रूहानियत दे भंडार धन धन साहिब श्री गुरु ग्रंथ साहब महाराज जी की पावन मुकद्दस हजूरी अंदर संध्या विल दे दीवाना की हाजिरी भरदे गुरु प्यारे गुरु सवारे सत्संगी जनों आप जी तनता दे जोग हो रोज अमृत बाणी की विचार सहज पाठ की विचार दे विच जुड़ रहे हो और अंदर ज्ञान का प्रगास अंदर ज्ञान का दीपक घट चानण गुरु की बख्शिश नाल कई संगतां दे हिरदे विच वैराग आनंद पैदा हो रहा है संगतां दा बहुत ही उत्साह भरिया हुंगारा सुनण नूं मिलण नूं मिल रहा है धन वड्डे भाग ने आओ अज दी विचार अगाह नूं तोरीए विचार आरंभण तो पहला करो मनोबिरतियां एकागर सतगुर सच्चे पातशाह जी दे चरणा दी टेक लो जी अरदास बिरती च जुड़ के सतगुर जी पढ़ी सुनी बाणी हिरदे विच वस जाए आओ सारे ही गुरु बख्शी फतेह गज बज के सांझी करो जी आखो जी वाहिगुरु जी का खालसा वाहिगुरु जी की फतेह बिख्या कहिंदे जहर नूं विडाणी कहिंदे है दूजी आस एक प्रभु नूं छड़ के दूजे वल तुरना गुरु साहब कहिंदे घर ही मैं अमृत भरपूर है मन मुखां साध ना पाया ए अमृत नाम दा इस हिरदे रूपी घर शरीर दे विच ही सी एह जग सच्चे की है कोठड़ी सच्चे का विचवास इहदे विच ही सारा कुछ है गुरु साहब कहिंदे कि इस हिरदे दे अंदर मनमुखताई बिरती एक काम क्रोध लोभ मोह अहंकार अमृत लूट रहे ने लुटदे पए ने गुरु साहब कहिंदे अमृत लूट है मनमुख नहीं बुझ है नित नित करे खुआरा बंदा खुआर हुंदा गुरु साहब कहिंदे अमृत नूं छड़ के जहर वाले पासे तुरना दूजे दी सेवा करनी दूजे दी आस लानी किसी मनुख मात्र दी आस ला लैनी गुरु साहब कहिंदे ओ झूठी है क्योंकि ना मनुखा शरीर रहना है ते ना उदी आस रहनी है अपना धर्म गवावे है बूझै नाही हर एक जी दा इथे धर्म है मनुख दा भी नहीं पंछियां पंछी भी अपना धर्म निभा रहे ने पशु भी अपना धर्म निभा रहे ने पशु मिले चंगियाईयां खड़ खावे अमृत दे ओ चारा खा के दुध दे रहे ने उन्हां दा इह धर्म है मनुख दा धर्म की सी धर्म है ड्यूटी धर्म है फर्ज धर्म है सच्चे मार्ग ते तुरना झूठ तो रोकना धर्म है नाम जपना कोई बंदा ये कहे ना मैं चंगा करदा ना मैं माड़ा करदा मैनू की लोड़ है नाम जपण दी मैनू ते कोई लोड़ ही नहीं लोड़ ते उन्हूं है जेड़े पाप कर रहे ने लोड़ ते उन्हां नूं है जेड़े सारी जिंदगी कुफर तोलदे आए ने मैं ते किसी दा बुरा करदा ही नहीं सोचदा भी नहीं ये उस तरह की एक भांडा है उस भांडे दे विच ना कोई पानी पै रहा ना कोई पानी घट रहा है वह भांडा उत्थे दा उत्थे ही खड़ा है
ਬੰਦਾ ਜਿਹੜਾ ਕਹਿੰਦਾ ਹੈ ਨਾ ਮੈਨੂੰ ਨਾਮ ਜਪਣ ਦੀ ਲੋੜ ਹੈ, ਨਾ ਸਿਮਰਨ ਕਰਨ, ਨਾ ਸੰਗਤ, ਨਾ ਮੈਂ ਮਾੜਾ ਕਰ ਰਿਹਾ, ਨਾ ਚੰਗਾ ਕਰ ਰਿਹਾ, ਪਰ ਭਾਂਡਾ ਤਾਂ ਖਾਲੀ ਹੈ। ਫਿਰ ਵੀ ਭਾਂਡਾ ਤਾਂ ਭਰੇਗਾ ਜੇ ਸਿਮਰਨ ਕੀਤਾ ਜਾਏ। ਇਹ ਧਰਮ ਹੈ ਜੇ ਨਾਮ ਜਪ ਕੇ ਇਸ ਬਾਣੀ ਦੇ ਉਪਦੇਸ਼ ਨੂੰ ਕਮਾ ਕੇ ਜ਼ਿੰਦਗੀ 'ਚ ਇੱਕ ਉੱਚਾ ਆਚਰਣ ਕਮਾਇਆ ਜਾਏ। ਸਿਰਫ ਇਹ ਦਲੀਲ ਨਹੀਂ ਕਿ ਮੈਂ ਕਿਸੇ ਦਾ ਮਾੜਾ ਨਹੀਂ ਕਰਦਾ, ਮੈਨੂੰ ਕੀ ਲੋੜ ਹੈ ਨਾਮ ਜਪਣ ਦੀ, ਭਾਂਡਾ ਖਾਲੀ ਦਾ ਖਾਲੀ ਹੈ। ਗੁਣ ਤੇ ਗੁਰੂ ਦੀ ਬਾਣੀ ਦੇ ਆਣੇ ਗੁਰੂ ਸਾਹਿਬ ਕਹਿੰਦੇ ਇਹ ਚੀਜ਼ ਨਹੀਂ ਉਹ ਬੁੱਝਦਾ। ਅੰਨ ਦਿਨ ਦੁੱਖ ਵਿਹਾਣੀ, ਦਿਨ ਰਾਤ ਦੁੱਖ ਮਿਲਦੇ ਨੇ, ਮਨਮੁਖ ਅੰਧ ਨਾ ਚੇਤ ਹੀ ਡੂਬ ਮੂਏ ਬਿਨ ਪਾਣੀ, ਜਿਹਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਆ। ਹਿਰਨ ਭਜਿਆ ਜਾਂਦਾ ਜੰਗਲਾਂ ਦੇ ਵਿੱਚ, ਮਰੂਥਲ ਦੇ ਵਿੱਚ, ਉਹਨੂੰ ਦੂਰੋਂ ਪਾਣੀ ਦਿਸਦਾ ਕਿ ਦੂਰ ਪਾਣੀ ਹੈ। ਉਹ ਸਿਰਫ ਇੱਕ ਅਕਸ ਹੁੰਦਾ ਧੁੱਪ ਦੇ ਵਿੱਚ, ਗਰਮੀ ਦੇ ਵਿੱਚ। ਅਸੀਂ ਦੂਰੋਂ ਦੇਖੀਏ ਰੋਡ 'ਤੇ, ਫਿਊ ਮਾਈਲਸ ਦੂਰ ਸਾਨੂੰ ਸੜਕ ਇਵੇਂ ਦਿਸਦੀ ਹੈ ਜਿਸ ਤਰ੍ਹਾਂ ਪਾਣੀ ਹੈ। ਗੁਰੂ ਸਾਹਿਬ ਕਹਿੰਦੇ ਇਵੇਂ ਮਨੁੱਖ ਦੀ ਬਿਰਤੀ ਹੈ। ਮਾਇਆ ਬੜੀ ਸੋਹਣੀ ਲੱਗਦੀ ਹੈ ਦੂਰੋਂ ਕਿ ਇਹ ਚੀਜ਼ ਮਿਲ ਜਾਏਗੀ ਮੈਂ ਰੱਜ ਜਾਵਾਂਗਾ, ਇਹ ਚੀਜ਼ ਮਿਲ ਜਾਏਗੀ ਮੈਂ ਰੱਜ ਜਾਵਾਂਗਾ। ਇਹ ਮ੍ਰਿਗ ਤ੍ਰਿਸ਼ਨਾ ਹੈ। ਹਿਰਨ ਹਜ਼ਾਰ ਮਾਈਲਸ ਭੱਜਦਾ ਰਹਿੰਦਾ ਉਸ ਪਾਣੀ ਦੇ ਪਿੱਛੇ, ਪਰ ਅੰਤ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ। ਡੂਬ ਬੂਏ ਬਿਨ ਪਾਣੀ, ਬਿਨਾਂ ਪਾਣੀ ਤੋਂ ਮਰ ਜਾਂਦੇ ਜੀ। ਮਨ ਰੇ ਸਦਾ ਭਜੋ ਹਰ ਸ਼ਰਣਾਈ, ਗੁਰ ਕਾ ਸ਼ਬਦ ਅੰਤਰ ਵਸੈ ਤਾਂ ਹਰ ਵਿਸਰ ਨਾ ਜਾਈ। ਰਹਾਉ, ਇਹ ਰਹਾਉ ਦੀ ਤੁਕ ਹੈ। ਮਨ ਰੇ ਸਦਾ ਭਜੋ ਹਰ ਸ਼ਰਣਾਈ, ਹਰੀ ਦੀ ਸ਼ਰਨ ਦੇ ਵਿੱਚ ਆ ਕੇ ਉਹਦਾ ਸਿਮਰਨ ਕਰੋ। ਉਹਦੇ ਬਾਅਦ ਕੀ ਹੋਏਗਾ? ਗੁਰ ਕਾ ਸ਼ਬਦ ਅੰਤਰ ਵਸੈ। ਹਜੇ ਅੰਤਰ ਹੋਰ ਤ੍ਰਿਸ਼ਨਾਵਾਂ ਨੇ, ਹਜੇ ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਹਜੇ ਇਹ ਹੈ। ਹਜੇ ਇਹ ਤੇ ਰਸ ਸਰੀਰ ਕੇ ਕਹਿ ਘੱਟ ਨਾਮ ਨਿਵਾਸ, ਨਾਮ ਕਿੱਥੋਂ ਵਸੇਗਾ? ਹਜੇ ਤੇ ਰਸ ਮਿੱਠਾ ਰਸ ਮਾਸ ਹੈ। ਗੁਰੂ ਸਾਹਿਬ ਕਹਿੰਦੇ ਇਹ ਘਟਣਾ ਸ਼ੁਰੂ ਹੋ ਜਾਏਗਾ ਅਤੇ ਅੰਦਰ ਗੁਰ ਕਾ ਸ਼ਬਦ ਹਿਰਦੇ 'ਚ ਵਸੇਗਾ ਅਤੇ ਕਦੀ ਵੀ ਤਾਂ ਹਰ ਵਿਸਰ ਨਾ ਜਾਈ, ਤਾਂ ਗੁਰੂ ਦੇ ਗੁਣ ਕਦੀ ਨਹੀਂ ਵਿਸਰੇਗਾ। ਜੇ ਕੋਈ ਲੱਖ ਵਾਰੀ ਉਹਦੀ ਨਿੰਦਾ ਵੀ ਕਰੇਗਾ, ਜੇ ਕੋ ਨਿੰਦ ਕਰੈ ਹਰ ਜਨ ਕੀ ਆਪਣਾ ਗੁਣ ਨਾ ਗਵਾਵੈ, ਕਿਉਂਕਿ ਉਹ ਗੁਣ ਗੁਰੂ ਦਾ ਹੋਏਗਾ, ਉਹ ਗੁਣ ਕਦੀ ਵਿਸਰੇਗਾ ਨੀ ਜੀ। ਰਹਾਉ, ਇਹ ਸਰੀਰ ਮਾਇਆ ਕਾ ਪੁਤਲਾ ਵਿੱਚ ਹਉ ਮੈਂ ਦੁਸ਼ਟੀ ਪਾਈ, ਆਵਣ ਜਾਣਾ ਜੰਮਣ ਮਰਣਾ ਮਨਮੁਖ ਪਤ ਗਵਾਈ, ਸਤਿਗੁਰ ਸੇਵ ਸਦਾ ਸੁਖ ਪਾਇਆ ਜੋਤੀ ਜੋਤ ਮਿਲਾਈ। ਹੁਣ ਗੁਰੂ ਅਮਰਦਾਸ ਜੀ ਸਪਸ਼ਟ ਕਰ ਦਿੰਦੇ ਆ, ਦੁਨੀਆਂ ਦੇ ਲੋਕ ਕਹਿੰਦੇ ਆ, ਵੇਦ ਗ੍ਰੰਥ ਕਹਿੰਦੇ ਆ ਕਿ ਮਾਇਆ ਲਕਸ਼ਮੀ ਹੈ, ਮਾਇਆ ਮੂੰਹ ਹੈ, ਮਾਇਆ ਦਿਖਦਾ ਪਸਾਰਾ ਹੈ, ਮਾਇਆ ਬੰਧਨ ਹੈ। ਗੁਰੂ ਸਾਹਿਬ ਨੇ ਗੱਲ ਹੀ ਮੁਕਾਤੀ, ਕਹਿੰਦੇ ਮਾਇਆ ਇੱਥੋਂ ਸ਼ੁਰੂ ਹੋ ਰਹੀ ਹੈ। ਸਭ ਤੋਂ ਪਹਿਲਾਂ ਇਹ ਸਰੀਰ ਹੀ ਮਾਇਆ, ਇਹ ਸਰੀਰ ਸਭ ਮੂਲ ਹੈ ਮਾਇਆ। ਕਹਿੰਦੇ ਇੱਥੋਂ ਹੀ ਸਾਰੇ ਦੁੱਖ ਰੋਗ, ਸਾਰਾ ਗੁੱਸਾ, ਸਾਰੇ ਵਿਕਾਰ ਪੈਦਾ ਹੋ ਰਹੇ। ਕਿਸੇ ਨੂੰ ਕਿਉਂ ਦੋਸ਼ ਦਿੰਦੇ ਹੋ? ਅਸੀਂ ਅਕਸਰ ਕਹਿੰਦੇ ਹਾਂ ਤੇਰੇ ਕਰਕੇ ਮੈਨੂੰ ਗੁੱਸਾ ਆਇਆ। ਗੁਰੂ ਸਾਹਿਬ ਕਹਿੰਦੇ ਗੁੱਸਾ ਅੰਦਰ ਪਿਆ, ਉਹਦੇ ਕਰਕੇ ਨਹੀਂ ਆਇਆ। ਇਹ ਸਰੀਰ ਮਾਇਆ ਦਾ ਪੁਤਲਾ, ਇਹਦੇ ਵਿੱਚ ਸਭ ਕੁਝ ਪਿਆ ਹੋਇਆ, ਤੇਰੇ ਕਰਕੇ ਮੈਨੂੰ ਇਹ ਮਾੜਾ ਮੇਰਾ ਕੰਮ ਹੋ ਗਿਆ। ਗੁਰੂ ਸਾਹਿਬ ਕਹਿੰਦੇ ਬੰਦੇ ਦਾ ਸੁਭਾਅ ਹੈ ਦੂਜੇ ਨੂੰ ਇਲਜ਼ਾਮ ਲਾਉਣਾ। ਗੁਰੂ ਸਾਹਿਬ ਕਹਿੰਦੇ ਪਰ ਸਾਰਾ ਕੁਝ ਇੱਥੇ ਪਿਆ ਹੋਇਆ, ਇਹਨੂੰ ਵਿਚਾਰ, ਗੁੱਸਾ ਇੱਥੋਂ ਪੈਦਾ ਹੋਇਆ। ਇਨਸਟੈਡ ਆਫ ਬਲੇਮਿੰਗ ਅਦਰਸ ਟਰਾਈ ਟੂ ਇੰਟਰਪ੍ਰੇਟ ਅਵਰ ਓਨ ਸੈਲਫ ਵਿਦ ਇੰਟੈਰੋਗੇਸ਼ਨ ਐਂਡ ਇੰਟਰੋਸਪੈਕਸ਼ਨ, ਆਪਣਾ ਆਪ ਪੜਚੋਲ, ਇੱਥੋਂ ਸਭ ਕੁਝ ਪੈਦਾ ਹੋ ਰਿਹਾ, ਕ੍ਰੋਧ ਇੱਥੋਂ ਪੈਦਾ, ਕਾਮ ਇੱਥੋਂ ਪੈਦਾ, ਮੋਹ ਦੇ ਬੰਧਨ ਇੱਥੋਂ ਪੈਦਾ ਹੋ ਰਹੇ ਹੈ, ਇਹ ਮਾਇਆ ਦਾ ਪੁਤਲਾ ਹੈ। ਗੁਰੂ ਸਾਹਿਬ ਕਹਿੰਦੇ ਹਉਮੈ ਸਭ ਤੋਂ ਦੁਸ਼ਟ ਹੈ, ਇਹਦੇ ਵਿੱਚ ਸਭ ਤੋਂ ਦੁਸ਼ਟ, ਜਿਹੜੀ ਦੂਸਰੇ ਨੂੰ ਦੋਸ਼ ਦਿੰਦੀ ਹੈ, ਚੰਗਾ ਸਭ ਕੁਛ ਮੇਰੇ ਵੱਲ, ਮਾੜਾ ਸਭ ਕੁਛ ਦੂਸਰਿਆਂ ਵੱਲ। ਗੁਰੂ ਸਾਹਿਬ ਕਹਿੰਦੇ ਆਵਣ ਜਾਣਾ ਜੰਮਣ ਮਰਨਾ ਮਨਮੁਖ ਪਤ ਗਵਾਈ, ਇੱਜ਼ਤ ਨਹੀਂ ਰਹਿੰਦੀ, ਆਵਾਗਮਨ ਪਿਆ ਰਹਿੰਦਾ ਹੈ। ਸਤਿਗੁਰ ਸੇਵ ਸਦਾ ਸੁਖ ਪਾਇਆ, ਜਿਨ੍ਹਾਂ ਨੇ ਸਤਿਗੁਰੂ ਦੀ ਸੇਵਾ ਕੀਤੀ, ਆਪਣਾ ਆਪ ਪਛਾਣ ਲਿਆ ਕਿ ਇਹ ਮਾਇਆ ਹੈ, ਪਰ ਇਸ ਮਾਇਆ ਦੇ ਵਿੱਚ ਹਰੀ ਦਾ ਅੰਮ੍ਰਿਤ ਨਾਮ ਵੀ ਪਿਆ ਸਰੀਰ ਦੇ ਵਿੱਚ, ਜੇ ਉਹਦੀ ਪਛਾਣ ਕਰ ਲਈ ਫਿਰ ਜੋਤੀ ਜੋਤ ਮਿਲਾਈ ਹੋ ਜਾਂਦਾ ਹੈ ਜੀ। ਸਤਿਗੁਰ ਕੀ ਸੇਵਾ ਅਤ ਸੁਖਾਲੀ, ਜੋ ਇੱਛੇ ਸੋ ਫਲ ਪਾਏ, ਜਤ ਸਤ ਤਪ ਪਵਿੱਤ ਸਰੀਰਾ ਹਰ ਹਰ ਮਨ ਵਸਾਏ, ਸਦਾ ਆਨੰਦ ਰਹੇ ਦਿਨ ਰਾਤੀ
ਮਿਲ ਪ੍ਰੀਤਮ ਸੁਖ ਪਾਏ। ਇੱਕ ਵਾਰੀ ਸਤਿਗੁਰੂ ਦਾ ਸਿਮਰਨ ਤੇ ਸੇਵ ਕਰਨੀ ਸ਼ੁਰੂ ਕਰਤੀ ਨਾ, ਬੜੀ ਸੁਖਾਲੀ ਲੱਗਦੀ ਹੈ। ਇਹ ਸੌਖਾ ਨਹੀਂ ਹੈ, ਇਹ ਹੈ ਸੁਖਾਲੀ, ਸੁਖਾਲਾ ਸੁਖ ਭਰਿਆ। ਇਹ ਤੇ ਗਾਖੜੀ ਹੈ, ਬਹਿਣਾ ਔਖਾ, ਚੋਕੜਾ ਮਾਰਨਾ ਔਖਾ, ਸਰੀਰ ਦੀਆਂ ਖਾਰਸ਼ਾਂ ਸ਼ੁਰੂ ਹੋ ਜਾਂਦੀਆਂ, ਦਰਦਾਂ ਸ਼ੁਰੂ ਹੋ ਜਾਂਦੀਆਂ, ਔਰ ਆਲਸ ਘੇਰ ਲੈਂਦਾ। ਪਰ ਗੁਰੂ ਸਾਹਿਬ ਕਹਿੰਦੇ, ਪਰ ਜਿਨ੍ਹਾਂ ਨੂੰ ਮਾੜਾ ਮਾੜਾ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਨਾ, ਫਿਰ ਇਹ ਸੁੱਖ ਭਰਪੂਰ ਲੱਗਣ ਲੱਗ ਜਾਂਦੀ ਹੈ, ਇਹ ਨਾਮ ਦਾ ਅੰਮ੍ਰਿਤ ਮਿਲਣ ਲੱਗ ਜਾਂਦਾ। ਗੁਰੂ ਸਾਹਿਬ ਕਹਿੰਦੇ, ਫਿਰ ਹੁੰਦਾ ਕੀ ਹੈ? ਕਹਿੰਦੇ ਕਿ ਜੋ ਇੱਛੇ ਸੋ ਫਲ ਪਾਏ। ਸਪਸ਼ਟ ਹੋ ਗਈ ਗੱਲ, ਜੋ ਕੁਛ ਮਨ ਦੇ ਫੁਰਨੇ ਨੇ ਉਹ ਪੂਰੇ ਹੋਣੇ ਸ਼ੁਰੂ ਹੋ ਜਾਂਦੇ ਹੈ। ਤਿੰਨ ਚੀਜ਼ਾਂ ਅਗਰ ਆਪਣੀ ਜ਼ਿੰਦਗੀ 'ਚ ਆਪਾਂ ਕਮਾ ਲਈਏ, ਜਤ, ਜਤ ਕਹਿੰਦੇ ਵਿਕਾਰਾਂ ਤੋਂ ਬਚਾ, ਵਿਕਾਰਾਂ ਨੂੰ ਰੋਕ ਕੇ ਰੱਖਣਾ, ਸਤ ਉੱਚਾ ਆਚਰਣ ਅਤੇ ਤਪ ਸਿਮਰਨ, ਇਹ ਤਿੰਨ ਚੀਜ਼ਾਂ, ਜਪ ਤਪ ਅਤੇ ਸਤ, ਜਪ ਸਤ। ਗੁਰੂ ਸਾਹਿਬ ਕਹਿੰਦੇ ਇਹ ਤਿੰਨ ਚੀਜ਼ਾਂ, ਜਤ ਸਤ ਅਤੇ ਤਪ, ਇਹ ਤੁਹਾਡੇ ਸਰੀਰ ਨੂੰ ਪਵਿੱਤ ਕਰ ਦੇਗੀ ਅਤੇ ਹਰ ਹਰ ਨਾਮ ਮਨ ਦੇ ਵਿੱਚ ਵੱਸ ਜਾਏਗਾ, ਫਿਰ ਦਿਨ ਰਾਤ ਸਦਾ ਆਨੰਦ ਰਹੇਗਾ ਔਰ ਪ੍ਰੀਤਮ ਦੇ ਨਾਲ ਮਿਲ ਕੇ ਹਮੇਸ਼ਾ ਇਹ ਮਨ ਸੁਖੀ ਰਹੇਗਾ ਜੀ। ਜੋ ਸਤਿਗੁਰ ਕੀ ਸ਼ਰਨਾਗਤੀ ਹੋ ਤਿਨ ਕੈ ਬਲ ਜਾਉਂ, ਦਰ ਸੱਚੈ ਸੱਚੀ ਵਡਿਆਈ ਸਹਿਜੇ ਸੱਚ ਸਮਾਉਂ, ਨਾਨਕ ਨਦਰੀ ਪਾਈ ਹੈ ਗੁਰਮੁਖ ਮੇਲ ਮਿਲਾਉਂ। ਇੱਕ ਵਾਰੀ ਸਤਿਗੁਰ ਦੀ ਸ਼ਰਨ ਪਿਆ, ਉਸ ਤੋਂ ਬਲ ਜਾਓ, ਉਸ ਤੋਂ ਬਲਹਾਰ ਜਾਉਣ ਦਾ ਮਨ ਮੱਲੋ ਮੱਲੀ ਕਰਦਾ। ਜਦ ਇਹ ਪਤਾ ਲੱਗਦਾ, ਇਹ ਤਨ ਮਨ ਤੇਰਾ, ਸਭ ਗੁਣ ਤੇਰੇ, ਸਭ ਕੁਛ ਤੇਰਾ ਦਿੱਤਾ ਹੋਇਆ, ਇਹ ਪਹਿਨਣ ਖਾਣ, ਇੱਥੋਂ ਤੱਕ ਸਰੀਰ ਦੀਆਂ ਇੰਦਰਾਵੀਆਂ ਇੱਛਾਂ, ਵੇਖਣ ਦੀ ਸ਼ਕਤੀ, ਸੁਣਨ ਦੀ ਸ਼ਕਤੀ, ਬੋਲਣ ਦੀ ਸ਼ਕਤੀ, ਉਸ ਤੋਂ ਬਲਹਾਰ ਜਾਣ ਨੂੰ ਮਨ ਕਰਦਾ। ਦਰ ਸੱਚੈ ਸੱਚੀ ਵਡਿਆਈ ਸਹਿਜੇ ਸੱਚ ਸਮਾਓ। ਜਦ ਉਹਦੀ ਵਡਿਆਈ ਕਰਦੇ ਆ ਨਾ, ਕੋਈ ਗੁਰੂ ਕਾ ਪਿਆਰਾ ਵਡਿਆਈ ਕਰਦਾ, ਗੁਰੂ ਸਾਹਿਬ ਸਹਿਜ ਹੀ ਆਪਣੇ ਦਰ ਖੋਲ ਦਿੰਦਾ, ਉਹਨੂੰ ਆਪਣੇ ਵਿੱਚ ਮਿਲਾਉਣ ਵਾਸਤੇ ਬੁਲਾਉਂਦਾ, ਅਤੇ ਫਿਰ ਸੱਚੇ ਪ੍ਰਭੂ ਦੀ ਨਦਰ ਪੈਣ ਦੇ ਨਾਲ ਨਾਨਕ ਨਦਰੀ ਪਾਈਐ ਗੁਰਮੁਖ ਮੇਲ ਮਿਲਾਉ। ਉਹ ਗੁਰੂ ਕਾ ਪਿਆਰਾ ਗੁਰਸਿੱਖ ਉਸ ਵਾਹਿਗੁਰੂ ਜੀ ਦੇ ਵਿੱਚ ਇੱਕ ਮਿਕ ਹੋ ਜਾਂਦਾ ਹੈ ਜੀ। ਸ੍ਰੀ ਰਾਗ ਮਹਿਲਾ ਤੀਜਾ, ਮਨ ਮੁਖ ਕਰਮ ਕਮਾਵਣੇ, ਜਿਉਂ ਦੋਹਾਗਣ ਤਨ ਸ਼ਿੰਗਾਰ, ਸੇ ਜੈ ਕੰਤ ਨਾ ਆਵਈ ਨਿਤ ਨਿਤ ਹੋਏ ਖੁਆਰ, ਪਿਰ ਕਾ ਮਹਿਲ ਨਾ ਪਾਵਈ ਨਾ ਦੀਸੈ ਘਰ ਬਾਰ। ਇਹ ਸ਼ਬਦ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ, 46 ਸ਼ਬਦ, ਇਹ ਗੁਰਮੁਖ ਤੇ ਮਨਮੁਖ ਉਹਨਾਂ ਦੇ ਵਿੱਚ ਫਰਕ ਕੀ ਹੈ, ਇਹਦਾ ਨਿਬੇੜਾ ਹੈ। ਗੁਰੂ ਸਾਹਿਬ ਕਹਿੰਦੇ, ਜਿਸ ਤਰ੍ਹਾਂ ਇੱਕ ਦੁਹਾਗਣ ਇਸਤਰੀ ਹੁੰਦੀ ਹੈ, ਉਹ ਆਪਣੇ ਤਨ ਤੇ ਬਹੁਤ ਸ਼ਿੰਗਾਰ ਕਰਦੀ ਹੈ ਪਰ ਆਪਣੇ ਪਤੀ ਦਾ ਪਿਆਰ ਨਹੀਂ ਲੈਂਦੀ, ਹੋਰ ਇੱਥੇ ਉੱਥੇ ਵਿਕਾਰਾਂ ਦੇ ਵਿੱਚ ਭੱਜੀ ਫਿਰਦੀ ਹੈ, ਕਹਿੰਦੇ ਇਹੀ ਹਾਲ ਮਨਮੁਖ ਦਾ ਹੈ। ਗੁਰੂ ਸਾਹਿਬ ਕਹਿੰਦੇ, ਮਨਮੁਖ ਕਰਮ ਕਮਾਵਣੇ ਜਿਉਂ ਦੁਹਾਗਣ ਤਨ ਸ਼ਿੰਗਾਰ, ਸੇਜੈ ਕੰਤ ਨਾ ਆਵੀ ਨਿਤ ਨਿਤ ਹੋਏ ਖੁਆਰ, ਪਿਰ ਕਾ ਮਹਿਲ ਨਾ ਪਾਵੇ। ਪ੍ਰਭੂ ਵਾਹਿਗੁਰੂ ਕਦੀ ਵੀ ਮਨਮੁਖ ਦੇ ਹਿਰਦੇ 'ਚ ਨਹੀਂ ਵਸਿਆ, ਉਹਦੇ ਹਿਰਦੇ ਦੇ ਵਿੱਚ ਹਮੇਸ਼ਾ ਹੋਰ ਹੀ ਗੱਲਾਂ ਨੇ, ਹੋਰ ਕੁਝ ਹੀ ਹੈ, ਭੱਜਦਾ ਹੀ ਹੈ, ਟਿਕਾ ਨਹੀਂ ਹੈ, ਸਹਿਜ ਨਹੀਂ ਹੈ, ਮਿੱਠਾ ਬੋਲਣਾ ਨਹੀਂ ਹੈ, ਉਹਦੇ ਚਿਹਰੇ ਨੂੰ ਵੇਖ ਕੇ ਪਿਆਰ ਜਾਂ ਖੁਸ਼ੀ ਨਹੀਂ ਮਿਲਦੀ, ਉਹਦੇ ਚਿਹਰੇ 'ਤੇ ਗੁੱਸਾ ਹੀ ਹੈ, ਕਾਲ ਹੀ ਹੈ ਅੰਦਰ। ਗੁਰੂ ਸਾਹਿਬ ਕਹਿੰਦੇ, ਇਹ ਮਨਮੁਖ ਦੇ ਕਰਮ ਹੁੰਦੇ ਹੈ, ਅੰਦਰ ਹਿਰਦੇ 'ਚ ਉਹ ਪ੍ਰਭੂ ਨਹੀਂ ਵਸਦਾ, ਨਾ ਦੀਸੈ ਘਰ ਬਾਰ, ਬਾਰ ਕਹਿੰਦੇ ਦਰਵਾਜ਼ਾ, ਸੋ ਘਰ ਅਤੇ ਸੋ ਦਰ, ਨਾ ਉਹਨਾਂ ਨੂੰ ਗੁਰੂ ਦੇ ਦਰਵਾਜ਼ੇ ਦੀ ਤਾਕੀਦ ਹੁੰਦੀ ਹੈ ਅਤੇ ਨਾ ਸੋ ਘਰ ਦਾ ਉਹਨਾਂ ਨੂੰ ਪਤਾ ਲੱਗਦਾ ਹੈ ਜੀ। ਭਾਈ ਰੇ ਇੱਕ ਮਨ ਨਾਮ ਤੇ ਆਏ, ਸੰਤਾਂ ਸੰਗਤ ਮਿਲ ਰਹੇ, ਜਪ ਰਾਮ ਨਾਮ ਸੁਖ ਪਾਏ ਰਹਾਉ। ਗੁਰੂ ਅਮਰਦਾਸ ਜੀ ਬਹੁਤ ਬਖਸ਼ਿਸ਼ ਕਰਦੇ ਰਹਾਉ ਦੀ ਤੁਕਾਂ ਦੇ ਵਿੱਚ, ਠਹਿਰਾਉ ਦਿੰਦੇ ਹੈ ਗੁਰਸਿੱਖ ਪਿਆਰੇ ਨੂੰ, ਭਾਈ ਰੇ ਜੇ ਸੰਤਾਂ ਦੀ ਸੰਗਤ ਮਿਲ ਗਈ ਹੈ ਨਾ, ਹੁਣ ਇੱਕੋ ਕੰਮ ਕਰੋ, ਸੰਤਾਂ ਦੀ ਸੰਗਤ ਦੇ ਵਿੱਚ ਨਾਮ ਨੂੰ ਧਿਆਓ ਅਤੇ ਸੰਤਾਂ ਦੀ ਸੰਗਤ ਦੇ ਵਿੱਚ ਬੈਠ ਕੇ ਉਸ ਰਮੇ ਹੋਏ ਰਾਮ ਨੂੰ ਨਿਤਾ ਪ੍ਰਤੀ ਚੇਤੇ ਕਰੋ, ਉਹਦਾ ਸ਼ੁਕਰਾਨਾ ਕਰੋ, ਪਲ ਪਲ ਜ਼ਿਹਨ ਦੇ ਵਿੱਚ ਇੱਕ ਸਵਾਸ ਸਵਾਸ ਸ਼ੁਕਰਾਨਾ ਕਰੋ
ताकि उसी नाम दे नाल इस जिंदगी दे परम सुख दी प्राप्ति हो जाए जी। गुरमुख सदा सुहागणी पिर राख्या उर तार, मिठा बोल है निव चल है सेजै रवै पतार। सोभावंती सोहागणी जिन गुर का हेत अपार। नानक सुहागण का क्या चिन्ह है, अंदर सच मुख उजला खसमै माहे समाहे, एह गुरमुख दी निशानी है। गुरमुख पहला सुहागण अंदरों ओ रजिया रहेगा, गुरु दे प्यार दे विच अंदर नाम दे विच रंगीचिया रहेगा। फिर कहिंदे मिठ बोल है दूसरा सुभा, क्योंकि पहला ते सुहागण है क्योंकि पिर रखिया उर तार, उर कहिंदे हिरदे दे विच प्रभु रहेगा, जुबान ते मिठा होएगा, उदा चेहरा वेख के ही अंदर तन मन दे विच अमृत मिठा वरसन लग जाएगा, चिम चिम तारा वरस जाएगी उदे दर्शन कर दे सारी। कहिंदे गुरमुखां दा एक सुभा मिठ बोलड़ा होएगा, ते नित चल है सेजै रवै पतार, ओ मिठ बोले ते निव चल है, बड़े सहज दे विच बड़े निवाण दे विच चलदे ने, ते उना दे हिरदे च वाहिगुरु दा चेता है हर वेले। शोभावंती सुहागणी जिन गुर का हेत हेत, कहिंदे प्यार नू मुहब्बत नू सच्चे इश्क नू, जिन प्रेम कियो तिन ही प्रभ पायो। शोभावंती जिहड़ी गुरमुख जी इस्त्री है ना, उहदे हिरदे विच गुरु दा प्यार हमेशा रहिंदा है जी। पूरे भाग सतगुर मिलै जा भागै का उदो होए, अंतरों दुख प्रम कटिए सुख प्राप्त होए। गुर कै पाणे जो चले दुख न पावे कोई। इस शब्द दी इस तुक दे अर्थ गुर कै पाणे तो शुरू करी। पहला गुर का पाणे, जेड़ा गुर कै पाणे जो चले दुख ना पावे कोई। जे गुरु दे पाणे दे विच चलांगे ते गुरु साहब अगली पहला तुक च कहिंदे कि पूरा भाग सतगुर मिले। जे गुरु दे पाणे च तुरन लागे ना, फिर पूरे भाग दे नाल सतगुर मिल जाएगा। जां भागै का उदो होए, उदो कहिंदे प्रकाश होना, उदो उदना जिन्हों आपां कहिंदे कि उदय होया सूरज दा, कहिंदे अंदर ज्ञान रूपी परमात्मा दा प्रकाश हुंदा चंगे भागां दे नाल, ते फिर अंदरों सारा दुख सारा भ्रम कटिया जांदा है, ते सुख ही सुख दे खजाने अंदर खुल जांदे है जी। गुर के पाणे विच अमृत है सहजे पावे कोई, जिन्ना प्राप्त तिन पिया हौ मैं विचों खोए। नानक गुरमुख नाम त्याई है सच मिलावा होए। गुरु साहब कहंदे कि पाणा औखा नहीं है, दुनिया कहती है कि पाणा मनना औखा है, पाणा कोई मन्ने या ना मन्ने, पर जेड़ा गुरु दी रजा है ना वो मननी पैंदी है। भाणे ते भावे कोई मुकर जाए, ठीक है जी मैं नहीं मनदा, ये मेरे भाणे ये मेरी इच्छा तो पुठा होया है, पर रजा एडी डाढ़ी है गुरु दी, समय दे नाल उनू मनना ही पैंदा है, बिल्कुल मनना पैंदा है, क्योंकि मिलना भागां दे नाल है। गुरु साहब कहिंदे इस करके जे भाणा मन लोगे ते भाणे च ही अमृत मिलेगा, भाणे च ही खुशी मिलेगी, अमृत तो भाव मृत्यु दा डर खत्म हो जाएगा। भाणा अमृत, गुरु साहब कहिंदे अंदर गुर के भाणे विच अमृत है सहजे पावे। कोई सहज सुभा गुरु दे भाणे नूं मनना शुरू करिए, जिन्हां नूं इह धन प्राप्त हो जांदा है कहिंदे फिर उन्हां दे विचों हौमै खत्म हो जांदी है। नानक गुरमुख नाम त्याईऐ सच मिलावा होए। गुरमुख गुरु के प्यारे नाम जपदे ने, उन्हां दे मन दी इक्को इक इच्छा हुंदी है कि सच्चे प्रभु दा मिलाप हो जाए जी। श्री राग महला तीजा जा पिर जाने आपना, तन मन अगै तरे सोहागणी कर्म कमावंदियां से ही कर्म करे। सहजे साच मिलावड़ा साच वडाई दे। ए गुरु अमरदास महाराज जी कहंदे जां कंडीशन है शुरुआत है, जे तू किथे अपने प्रभु वाहिगुरु जी नू पौना चाहुंदी है, जां पिर जाने अपना तन मन आगे तरे, तन ते मन धरना पएगा गुरु नू समर्पित करना पएगा, फिर की होएगा। फिर गुरु साहब कहंदे सुहागणी
ਕਰਮ ਕਮਾਵਦੀਆਂ ਸਹੀ ਕਰਮ ਕਰੇ। ਜਿਹੜੀ ਗੁਰੂ ਕੀ ਪਿਆਰੀਆਂ ਸੁਹਾਗਣੀਆਂ ਜੀਵ ਇਸਤਰੀਆਂ ਨੇ ਨਾ, ਉਹਨਾਂ ਦੇ ਮਾਰਗ 'ਤੇ ਤੁਰਨਾ ਸ਼ੁਰੂ ਕਰ ਦੇ। ਜੇ ਉਹ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੀਆਂ ਨੇ, ਸਾਰਾ ਦਿਨ ਨਾਮ ਜਪਦੀਆਂ ਨੇ, ਉਹ ਗੁਰਮੁਖ ਰੂਆ ਤੇ ਤੁਰਿਆਂ ਫਿਰਦਿਆਂ ਗੁਰੂ ਨੂੰ ਚੇਤਾ ਕਰਦੀਆਂ ਨੇ, ਬਾਣੀ ਦਾ ਨਾਗਾ ਨਹੀਂ ਕਰਦੀਆਂ, ਕਹਿੰਦੇ ਇਹ ਵਾਲੇ ਕਰਮ ਕਮਾਉਣੇ ਸ਼ੁਰੂ ਕਰੋ। ਸਹਿਜੇ ਸਾਚ ਮਿਲਾਵੜਾ ਸਾਚ ਵਡਿਆਈ, ਸਹਿਜੇ ਹੀ ਫਿਰ ਉਸ ਸੱਚੇ ਪ੍ਰਭੂ ਦਾ ਮਿਲਾਪ ਹੋ ਜਾਏਗਾ ਅਤੇ ਇਸ ਦੁਨੀਆਂ ਦੀ ਅਤੇ ਉਸ ਸੱਚੇ ਪਿਤਾ ਦੇ ਦਰਗਾਹ ਦੀ ਸਾਰੀ ਵਡਿਆਈਆਂ ਬੰਦੇ ਦੀ ਝੋਲੀ ਪੈ ਜਾਣਗੀਆਂ ਜੀ। ਭਾਈ ਰੇ ਗੁਰ ਬਿਨ ਭਗਤ ਨਾ ਹੋਏ, ਬਿਨ ਗੁਰ ਭਗਤ ਨਾ ਪਾਈਐ, ਜੇ ਲੋਚੈ ਸਭ ਕੋਏ ਰਹਾਉ। ਇਹ ਰਹਾਉ ਦੀਆਂ ਤੁਕਾਂ ਹਾਂ, ਭਗਤ ਦੇ ਤੱਤੇ ਨੂੰ ਸਿਹਾਰੀਐ, ਉਚਾਰਨ ਭਗਤ ਹੀ ਹੈ ਪਰ ਅਰਥ ਭਗਤੀ ਹੈ। ਕਹਿੰਦੀ ਗੁਰੂ ਤੋਂ ਬਿਨਾਂ ਭਗਤੀ ਹੋ ਹੀ ਨਹੀਂ ਸਕਦੀ, ਗੁਰੂ ਤੋਂ ਬਿਨਾਂ ਇੱਥੇ ਉੱਥੇ ਮਨ ਭੱਜੇਗਾ ਪ੍ਰਵਾਨ ਨਹੀਂ ਹੈ। ਗੁਰੂ ਵਿੱਚ ਹੈ ਅਤੇ ਭਗਤੀ ਹੈ, ਗੁਰੂ ਮਨਫੀ ਹੋ ਗਿਆ ਫਿਰ ਭਗਤੀ ਨਹੀਂ, ਫਿਰ ਹੋਰ ਫੁਰਨੇ ਹੋਰ ਵਿਕਾਰ ਨੇ। ਗੁਰੂ ਸਾਹਿਬ ਕਹਿੰਦੇ ਗੁਰ ਭਗਤ ਨਾ ਪਾਈਏ, ਬਿਨ ਗੁਰ ਭਗਤ ਨਾ ਪਾਈਏ, ਬਿਨ ਗੁਰੂ ਤੋਂ ਭਗਤੀ ਦੀ ਪ੍ਰਾਪਤੀ ਨਹੀਂ ਹੋਣੀ। ਜੇ ਲੋਚੈ ਸਭ ਕੋਈ, ਜਿਹੜੇ ਮਰਜ਼ੀ ਯਤਨ ਕਰ ਲਓ ਇਸ ਦੁਨੀਆਂ ਦੇ, ਬਿਨਾਂ ਗੁਰੂ ਤੋਂ ਤੁਹਾਨੂੰ ਇਹ ਦਾਤ ਮਿਲ ਹੀ ਨਹੀਂ ਸਕਦੀ। ਜੇ ਸੋ ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ ਏਤੇ ਚਾਨਣ ਹੁੰਦਿਆਂ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨਾਂ ਅੰਧਾਰ ਹੀ ਹੈ ਜੀ, ਹਨੇਰਾ ਹੈ। ਲੱਖ ਚੌਰਾਸੀ ਫੇਰ ਪਿਆ, ਕਾਮਣ ਦੂਜੈ ਪਾਏ, ਬਿਨ ਗੁਰ ਨੀਂਦ ਨਾ ਆਵਈ, ਦੁਖੀ ਰਹਿਣ ਵਿਹਾਰੇ, ਬਿਨ ਸ਼ਬਦ ਹੈ ਪਿਰ ਨਾ ਪਾਈਐ, ਬਿਰਥਾ ਜਨਮ ਗਵਾਏ। ਕਾਮਣ ਕਹਿੰਦੇ ਮਨਮੁਖ ਨੂੰ, ਵਿਕਾਰੀ ਬਿਰਤੀਆਂ ਨੂੰ। ਅੱਜ ਤੋਂ ਬਾਅਦ ਹੁਣ ਸੁਚੇਤ ਰਹਿਓ, ਜਿੱਥੇ ਵੀ ਲਫ਼ਜ਼ ਨੀਂਦ ਆਏਗਾ, ਸੁਫਨਾ ਆਏਗਾ, ਰਾਤ ਆਏਗਾ, ਇਹ ਗੁਰੂ ਸਾਹਿਬ ਨੇ ਪੂਰੀ ਜ਼ਿੰਦਗੀ ਦੀ ਉਮਰ ਦੇ ਸਫ਼ਰ ਦੇ ਲਈ ਵਰਤਿਆ ਹੋਇਆ। ਇਹ ਕੋਈ ਆ ਟੁਨਾਈਟ ਜਿਹੜੀ ਆਉਣ ਵਾਲੀ ਰਾਤ ਉਹ ਨਹੀਂ, ਇਹ ਜ਼ਿੰਦਗੀ ਦਾ ਸਾਰਾ ਸਫ਼ਰ ਇੱਕ ਰਾਤ ਹੀ ਹੈ, ਬਸ ਇੱਕ ਰਾਤ ਦੀ ਤਰ੍ਹਾਂ ਸੁਫਨੇ 'ਚ ਬਤੀਤ ਹੋ ਜਾਂਦਾ। ਗੁਰੂ ਸਾਹਿਬ ਕਹਿੰਦੇ ਜਿਹੜੀ ਕਾਮਣ ਹੁੰਦੀਆਂ ਨੇ ਨਾ, ਮਨਮੁਖਤਾ ਹੀ ਬਿਰਤੀ ਹੁੰਦੀਆਂ ਨੇ, ਉਹ ਲੱਖ ਚੁਰਾਸੀ ਜੂਨਾਂ ਦੇ ਵਿੱਚ, ਉਹ ਲੱਖ ਚੁਰਾਸੀ ਜੂਨ ਕੋਈ ਇਹ ਸਰੀਰ ਦੀ ਮੌਤ ਨਹੀਂ ਕਿ ਕਿਵੇਂ ਮਰਨਾ, ਗੁਰੂ ਸਾਹਿਬ ਕਹਿੰਦੇ ਹਰ ਖਿਨ ਅੱਖਾਂ ਦੇ ਝਪਕਦੇ ਅਸੀਂ 84 ਲੱਖ ਜੂਨਾਂ ਭੋਗ ਰਹੇ ਹਾਂ। ਕਿਵੇਂ? ਕਹਿੰਦੇ ਮ੍ਰਿਗ ਮੀਨ ਭ੍ਰਿੰਗ ਕੁੰਚਰ, ਕਹਿੰਦੇ ਇਹ 5 ਦੋਖ ਨੇ, ਕਹਿੰਦੇ ਇਹਨਾਂ ਦੇ 5 ਵੱਖਰੇ ਤ੍ਰਿਸ਼ਨਾ ਦੀ ਆਪਣੀ ਪਕੜ ਹੈ, ਪਰ ਕਹਿੰਦੇ ਬੰਦਿਆਂ ਦੇ ਵਿੱਚ ਸਾਰੀ ਹੈ। ਮ੍ਰਿਗ ਵਾਲੀ ਹਿਰਨ ਦੀ ਵੀ ਹੈ, ਕੰਨਾਂ ਤੋਂ ਸੁਣ ਕੇ ਬੰਦਾ ਭਰਮਿਆ ਜਾਂਦਾ। ਮ੍ਰਿਗ ਮੀਨ ਕਹਿੰਦੇ ਮੱਛਲੀ ਫਸ ਜਾਂਦੀ ਹੈ ਲੋਭ ਕਰਕੇ, ਇਸੀ ਤਰ੍ਹਾਂ ਬਾਂਦਰ ਲਾਲਚ ਕਰਕੇ ਫਸ ਜਾਂਦਾ, ਮਰਕਟ ਮੁਸ਼ਤੀ ਅਨਾਜ ਕੀ, ਹਾਥੀ ਕਾਮ ਕਰਕੇ ਫਸ ਜਾਂਦਾ, ਜਿਸ ਤਰ੍ਹਾਂ ਅੰਕਸ਼ ਸਯੋਸੀਸ ਹਾਥੀ ਦੀ ਬਿਰਤੀ, ਸੂਓਟਾ ਤੋਤਾ ਡਰ ਕਰਕੇ ਫਸਾ ਲਿਆ ਜਾਂਦਾ। ਇਸ ਤਰ੍ਹਾਂ ਇਹ ਸਾਰੇ ਜੀ ਇਹਨਾਂ ਦੀ ਇੱਕ ਤ੍ਰਿਸ਼ਨਾਲੂ ਬਿਰਤੀਆਂ ਨੇ। ਗੁਰੂ ਸਾਹਿਬ ਕਹਿੰਦੇ ਮਨ ਦੇ ਉੱਤੇ ਜਿਹੜੀ ਬਿਰਤੀ ਹਾਵੀ ਹੁੰਦੀ ਹੈ ਉਹ ਜੋਨ ਭੋਗ ਰਿਹਾ ਹੁੰਦਾ ਉਸ ਵੇਲੇ ਬੰਦਾ। ਹਰ ਇੱਕ ਖਿੰਨ ਦੇ ਵਿੱਚ ਕਦੀ ਬਾਂਦਰ ਬਣਦਾ, ਕਦੀ ਸਵਾਨ ਬਣਦਾ, ਕਦੀ ਕੂਕਰ ਹੈ, ਸੂਕਰ ਹੈ, ਸਰਪ ਹੈ, ਗਰਦਭ ਹੈ, ਗਧੇ ਦੀ ਜੋਨ ਵੀ ਬੰਦਾ। ਕਹਿੰਦੇ ਇੱਕ ਦਿਨ ਦੇ ਵਿੱਚ ਕਈ ਵਾਰੀ 2 ਲੱਖ ਜੋਨਾਂ ਭੋਗਦਾ ਬੰਦਾ। ਇਹ ਹੈ ਇਹਦੀ ਫਿਲੋਸਫੀ ਕਿ ਜਿਹੜਾ ਮਨ ਦੇ ਵਿੱਚ ਫੁਰਨਾ ਹੋਏਗਾ, ਕਿਉਂਕਿ ਮਨੁੱਖ ਦਾ ਇਹ ਸੁਭਾਅ ਨਹੀਂ ਹੈ। ਮਨੁੱਖ ਦਾ ਸੁਭਾਅ ਹੈ ਜਿਨ ਮਾਨਖ ਤੇ ਦੇਵਤੇ ਕੀ ਹੈ ਕਰਤ ਨਾ ਲਾਗੀ ਬਾਰ। ਮਨੁੱਖ ਦੀ ਬਿਰਤੀ ਹੈ ਕੁਝ ਕਰਨ ਵਾਲੀ ਉਸ ਆਮ ਸੰਸਾਰ ਤੋਂ ਉੱਤੇ ਉੱਠ ਕੇ। ਗੁਰੂ ਸਾਹਿਬ ਕਹਿੰਦੇ ਇਹ 1,84,000 ਜੋਨਾਂ ਨਿੱਤ ਭੋਗ ਰਿਹਾ ਬੰਦਾ, ਨਿੱਤ ਹਰ ਇੱਕ ਸਵਾਸ ਜੇ ਫੁਰਨਿਆਂ 'ਚ ਹੈ, ਕਾਮਣ ਭਾਵ ਮਨਮੁੱਖ, ਬਿਨ ਗੁਰ ਨੀਂਦ ਨਾ ਆਵੇ, ਦੁਖੀ ਰਹਿਣ ਸਾਰੀ ਦੁਖੀ ਰਹਿਣ, ਇਹ ਸਾਰੀ ਜੀਵਨ ਦੀ ਉਮਰ ਦੁਖੀ ਦੇ ਵਿੱਚ ਬੀਤ ਗਈ, ਬਿਨ ਸ਼ਬਦ ਹੈ ਪਿਰ ਨਾ ਪਾਈਐ, ਬਿਰਥਾ ਇੱਥੋਂ ਜਨਮ। ਗੁਰੂ ਸਾਹਿਬ ਕਹਿੰਦੇ ਸਾਰਾ ਜਨਮ ਹੀ, ਜਨਮ ਦੀ ਸਾਰੀ ਰਾਤ ਬਿਰਥਾ ਲੰਘ ਜਾਂਦੀ ਹੈ ਜੀ। ਹੋ ਹੋ ਕਰਤੀ ਜਗ ਫੇਰੀ, ਨਾ ਤਨ ਸੰਪੈ ਨਾਲ, ਅੰਧੀ ਨਾਮ ਨਾ ਚੇਤਈ, ਸਭ ਬਾਧੀ ਜਮ ਕਾਲ, ਸਤਿਗੁਰ ਮਿਲੈ ਧਨ ਪਾਇਆ, ਹਰ ਨਾਮਾ ਹਿਰਦੈ ਸੰਭਾਲ। ਗੁਰੂ ਸਾਹਿਬ ਕਹਿੰਦੇ ਹੋਂ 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 ਛੱਡ ਦਿਓ, ਹੁਣ ਤੂੰ ਕਰੋ, ਹਾਂ ਮੈਂ ਬਸ ਇਹ ਵਾਲੀ ਬਿਰਤੀ
ਕਹਿੰਦੇ ਇਹ ਧਨ ਸੰਪੈ ਨਾਲ ਨਾ ਧਨ ਕਹਿੰਦੇ ਜਿਹੜੇ ਧਨਾਂ ਨੂੰ ਆਪਾਂ ਇਕੱਠਾ ਕਰ ਰਹੇ ਹਾਂ ਨਾ ਇੱਥੋਂ ਹੋਂ ਹੋਂ ਕਰਕੇ ਮੇਰਾ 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 ਕਹਿੰਦੇ ਕੁਛ ਵੀ ਨਾਲ ਨਹੀਂ ਜਾਏਗਾ ਕਹਿੰਦੇ ਯਹੀ ਸਿਲਾ ਦੀਆ ਉਮਰ ਭਰ ਕਾ ਮੇਰੇ ਦੋਸਤੋ ਨੇ ਕਹਿੰਦੇ ਮੁੱਠੀ ਮੈਂ ਖਾਕ ਲੇਕਰ ਲੈ ਚਲੇ ਮੁਝਕੋ ਯਾਰੇ ਦਫਨ ਕਹਿੰਦੇ ਜਿਸ ਦਿਨ ਮੈਨੂੰ ਦਫਨ ਕਰਨ ਆਏ ਉਹਨਾਂ ਲਈ ਮੈਂ ਸਾਰੀ ਜ਼ਿੰਦਗੀ ਕੁਰਬਾਨ ਕਰਤੀ ਅਤੇ ਮੈਨੂੰ ਅੰਤਮ ਦੇ ਵਿੱਚ ਮੁੱਠੀ ਖਾਕ ਭਰ ਕੇ ਮੇਰੀ ਕਬਰ ਦੇ ਉੱਤੇ ਸੁੱਟ ਕੇ ਗਏ ਇਹੀ ਹੁੰਦਾ ਜਿਹੜੇ ਪਿਆਰ ਵਾਲੇ ਹੁੰਦੇ ਆ ਇਸਲਾਮ ਧਰਮ ਦੇ ਵਿੱਚ ਉਹ ਮੁੱਠੀ ਖਾਕ ਭਰ ਕੇ ਉਹਦੀ ਕਬਰ 'ਤੇ ਸੁੱਟ ਦਿੰਦੇ ਆ ਅਤੇ ਉਹ ਕਬਰ ਵਿੱਚੋਂ ਬੋਲਦਾ ਕਿ ਮੈਂ ਸਾਰੀ ਜ਼ਿੰਦਗੀ ਤੁਹਾਡੇ ਲਈ ਹੌਂ ਹੌਂ ਕਰਕੇ ਕਰਦਾ ਰਿਹਾ ਅਤੇ ਜਾਣ ਵੇਲੇ ਤੁਸੀਂ ਮੈਨੂੰ ਖਾਕ ਦੇ ਰਹੇ ਹੋ ਬਸ ਇੱਕ ਮੁੱਠੀ ਇਹੀ ਤੁਸੀਂ ਸਿਲਾ ਦਿੱਤਾ ਗੁਰੂ ਸਾਹਿਬ ਕਹਿੰਦੇ ਇਹ ਨਾ ਕਰੋ ਇਹ ਧਨ ਨਾਲ ਨਹੀਂ ਜਾਏਗਾ ਕਹਿੰਦੇ ਅੰਧੀ ਨਾਮ ਨਾ ਚੇਤੀ ਸਭ ਬੱਧੀ ਜਮ ਕਾਲ ਇਹ ਜਿੰਨਾ ਕੁਛ ਹੈ ਇਹ ਜਮ ਦਾ ਹੀ ਪਸਾਰਾ ਹੈ ਇਹ ਕਮਾਓ ਮੁਬਾਰਕ ਹੈ ਪਰ ਨਾਮ ਦਾ ਧਨ ਜਿਹੜਾ ਨਾਲ ਜਾਏਗਾ ਉਹਨੂੰ ਵੀ ਕਮਾਓ ਸਤਿਗੁਰ ਮਿਲਿਆ ਧਨ ਪਾਇਆ ਹਰ ਨਾਮਾ ਹਿਰਦੇ ਸੰਭਾਲ ਉਸ ਧਨ ਨੂੰ ਹਿਰਦੇ ਦੇ ਵਿੱਚ ਸੰਭਾਲ ਕੇ ਰੱਖੋ ਜੀ ਨਾਮ ਰਤੇ ਸੇ ਨਿਰਮਲੇ ਗੁਰ ਕੈ ਸਹਿਜ ਸੁਭਾਏ ਮਨ ਤਨ ਰਾਤਾ ਰੰਗ ਸਿਉ ਰਸਨਾ ਰਸਨ ਰਸਾਈ ਨਾਨਕ ਰੰਗ ਨਾ ਉਤਰੈ ਜੋ ਹਰ ਤੁਰ ਛੋਡਿਆ ਲਾਏ ਗੁਰੂ ਸਾਹਿਬ ਕਹਿੰਦੇ ਨਾਮ ਰਤੇ ਸੇ ਨਿਰਮਲੇ ਨਿਰਮਲ ਹੋ ਗਏ ਜਿਹੜੇ ਨਾਮ ਨੂੰ ਜਪੇ ਜਪਦੇ ਜਪਦੇ ਰੱਤੇ ਗਏ ਇਕਮਿਕ ਹੋ ਗਏ ਗੁਰ ਕੈ ਸਹਿਜ ਸੁਭਾਏ ਬੜੇ ਸਹਿਜ ਰੂਪ ਦੇ ਵਿੱਚ ਗੁਰੂ ਦਾ ਨਾਮ ਹਿਰਦੇ 'ਚ ਵਸ ਗਿਆ ਅਤੇ ਫਿਰ ਹੋਇਆ ਕਿ ਮਨ ਵੀ ਤਨ ਵੀ ਉਸ ਰੰਗ ਦੇ ਵਿੱਚ ਰੱਤਿਆ ਗਿਆ ਅਤੇ 24 ਘੰਟੇ ਰਸਨਾ ਤੋਂ ਇਸ ਜ਼ੁਬਾਨ ਤੋਂ ਇਸ ਜੇਬਾ ਤੋਂ ਵਾਹਿਗੁਰੂ ਵਾਹਿਗੁਰੂ ਰਾਮ ਨਾਰਾਇਣ ਖੁਦਾ ਅੱਲਾ ਜੋ ਵੀ ਬੋਲੋ ਇੱਕੋ ਅੰਕਾਰ ਬਸ ਇਹੀ ਹੈ ਉਹਦਾ ਚੇਤਾ ਰਸਨਾ ਰਸਨ ਰਸਾਏ ਰਸ ਆਈ ਜਾ ਰਿਹਾ ਜੇ ਕੋਈ ਉਸ ਗੁਰਮੁਖ ਪਿਆਰੇ ਨੂੰ ਮਿਲਦਾ ਤਾਂ ਵੀ ਵਾਹਿਗੁਰੂ ਜੇ ਕੋਈ ਮਾੜਾ ਬੋਲਦਾ ਤਾਂ ਵੀ ਵਾਹਿਗੁਰੂ ਉਹਦੀ ਰਸਨਾ ਤੋਂ ਅੰਮ੍ਰਿਤ ਵਰਸ ਰਿਹਾ ਨਾਨਕ ਰੰਗ ਨਾ ਉਤਰੈ ਜੋ ਹਰ ਧੁਰ ਛੋਡਿਆ ਲਾਏ ਜਿਹੜਾ ਧੁਰ ਛੋਡਿਆ ਭਾਵ ਧੁਰੋਂ ਹੀ ਲਾ ਦਿੱਤਾ ਗਿਆ ਆਪਾਂ ਪੰਜਾਬੀ ਦੇ ਲਫ਼ਜ਼ 'ਚ ਕਹਿੰਦੇ ਹਾਂ ਕਿ ਕੰਮ ਕਰ ਲਿਆ ਅਗਲਾ ਕਹਿੰਦਾ ਹਾਂਜੀ ਕਰ ਛੱਡਿਆ ਕੰਮ ਕਰ ਛੱਡਿਆ ਗੁਰੂ ਸਾਹਿਬ ਕਹਿੰਦੇ ਧੁਰ ਛੋਡਿਆ ਧੁਰੋਂ ਹੀ ਨਾਲ ਦੇ ਦਿੱਤਾ ਇਹ ਰੰਗ ਫਿਰ ਇਹ ਰੰਗ ਨਹੀਂ ਉਤਰ ਸਕਦਾ ਜੀ ਸ੍ਰੀ ਰਾਗ ਮਹਿਲਾ ਤੀਜਾ ਗੁਰਮੁਖ ਕਿਰਪਾ ਕਰੇ ਭਗਤ ਕੀ ਜੈ ਬਿਨ ਗੁਰ ਭਗਤ ਨਾ ਹੋਈ ਆਪੇ ਆਪ ਮਿਲਾਏ ਬੂਜੈ ਤਾਂ ਨਿਰਮਲ ਹੋਵੇ ਸੋਈ ਹਰ ਜੀਓ ਸਾਚਾ ਸਾਚੀ ਬਾਣੀ ਸ਼ਬਦ ਮਿਲਾਵਾ ਹੋਈ 48ਵਾਂ ਸ਼ਬਦ ਗੁਰੂ ਅਮਰਦਾਸ ਮਹਾਰਾਜ ਜੀ ਦਾ ਗੁਰਮੁਖ ਕਿਰਪਾ ਕਰੇ ਇਹਨੂੰ ਕਿਰਪਾ ਨਹੀਂ ਪੜ੍ਹਨੀ ਕਿਰਪਾ ਪੜ੍ਹਨਾ ਬੜਾ ਸੂਖਸ਼ਮ ਦਾ ਭੇਦ ਹੈ ਜਦ ਗੁਰੂਮੁਖ ਭਾਵ ਗੁਰੂ ਗੁਰੂ ਦੇ ਸਿੱਖ ਉੱਤੇ ਜਗਿਆਸੂ ਉੱਤੇ ਕਿਰਪਾ ਕਰਦਾ ਕਹਿੰਦੇ ਭਗਤ ਕੀ ਜੈ ਕਹਿੰਦੇ ਤਾਂ ਉਹ ਭਗਤ ਹੁੰਦੀ ਹੈ ਜੇ ਗੁਰੂ ਮਨਫੀ ਹੈ ਫਿਰ ਬਿਨ ਗੁਰ ਭਗਤ ਨਾ ਹੋਈ ਹੁਣ ਗੁਰੂ ਤੋਂ ਬਿਨਾਂ ਭਗਤ ਨਹੀਂ ਹੁੰਦੀ ਆਪੇ ਆਪ ਮਿਲਾਏ ਬੂਝੈ ਤਾਂ ਨਿਰਮਲ ਹੋਵੇ ਆਪੇ ਭਾਵ ਮੇਰਾ ਆਪ ਭਾਵ ਉਸ ਖਸਮ ਦੇ ਵਿੱਚ ਜਦ ਇਹ ਵਾਲਾ ਉਸ ਖਸਮ ਦੇ ਵਿੱਚ ਮਿਲ ਜਾਂਦਾ ਤਾਂ ਬੁਝਿਆ ਜਾਂਦਾ ਕਿ ਇਸ ਖਸਮ ਦੇ ਵਾਹਿਗੁਰੂ ਦੇ ਮਿਲਾਪ ਤੋਂ ਅਲੱਗਾ ਇੱਥੇ ਕੋਈ ਚਾਰਾ ਨਹੀਂ ਹੈ ਗੁਰੂ ਸਾਹਿਬ ਕਹਿੰਦੇ ਹਰ ਜੀਓ ਸਾਚਾ ਸਾਚੀ ਬਾਣੀ ਸ਼ਬਦ ਮਿਲਾਵਾ ਇਹ ਜਿਹੜਾ ਮਿਲਾਪ ਹੈ ਇਹ ਸ਼ਬਦ ਦੀ ਕਮਾਈ ਦੇ ਨਾਲ ਹੀ ਹੋਣਾ ਇਹ ਸ਼ਬਦ ਦੀ ਬਰਕਤ ਨਾਲ ਹੀ ਹੋਣਾ ਜ਼ਿੰਦਗੀ ਜਿਸ ਦੁਨੀਆ ਦੀ ਸਾਰੀ ਭਾਸ਼ਾਵਾਂ ਭਾਵੇਂ ਸਿੱਖ ਲਈਏ ਪਰ ਗੁਰਮੁਖੀ ਭਾਸ਼ਾ ਗੁਰੂ ਕੇ ਸਿੱਖ ਲਈ ਬਹੁਤ ਜ਼ਰੂਰੀ ਹੈ ਇਹ ਸ਼ਬਦ ਪੰਜਾਬੀ ਭਾਸ਼ਾ 'ਚ ਗੁਰਮੁਖੀ 'ਚ ਹੈ ਅਤੇ ਜਿਹੜਾ ਸਵਾਦ ਗੁਰਮੁਖੀ 'ਚ ਸਮਝਣ 'ਚ ਆਉਣਾ ਉਹ ਕਿਸੇ ਭਾਸ਼ਾ 'ਚ ਨਹੀਂ ਸਮਝਣ 'ਚ ਆਉਣਾ ਕਿਉਂਕਿ ਰਸ ਇਹਦੇ ਵਿੱਚ ਹੈ ਸ਼ਬਦ ਨਾਲ ਹੀ ਮਿਲਾਵਾ ਹੋਣਾ ਸ਼ਬਦ ਨੂੰ ਸਮਝ ਕੇ ਮਿਲਾਪ ਹੋਣਾ ਹੈ ਜੀ ਭਾਈ ਰੇ ਭਗਤ ਹੀਣ ਕਾਹੇ ਜਗ ਆਇਆ ਪੂਰੇ ਗੁਰ ਕੀ ਸੇਵ ਨ ਕੀਨੀ ਬਿਰਥਾ ਜਨਮ ਗਵਾਇਆ ਰਹਾਉ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਹੜਾ ਭਗਤ ਹੀ ਨੇ ਇਸ ਜਗ ਤੋਂ ਚਲਾ ਜਾਂਦਾ ਕਹਿੰਦੇ ਉਹਦਾ ਆਉਣਾ ਜਾਣਾ ਸੇਵ ਨਾ ਕਰਨਾ ਕਹਿੰਦੇ ਇਹ ਬਿਰਥਾ ਹੀ ਚਲਾ ਜਾਂਦਾ ਹੁਣ ਤੁਸੀਂ ਕੋਈ ਵੀ ਫਿਲੋਸਫਰ ਪੜ੍ਹ ਲਓ ਸਟਾਰਟ ਫਰੋਮ ਦ ਅਰਲੀਅਰ ਸਟੋਟਿਕਸ ਅਰਿਸਟੋਟਲ ਉਸ ਤੋਂ ਵੀ ਪਹਿਲਾਂ ਥੇਲਸ ਐਨ ਐਗਜ਼ੈਮਡਰ ਐਨ ਐਗਜ਼ੈਮਿਸ
ਪਾਇਥਾਗੋਰਸ, ਇਸ ਤੋਂ ਬਾਅਦ ਅਰਿਸਟੋਟਲ, ਫਿਰ ਇਹਨਾਂ ਦੇ ਪਲਟ ਲੂਟੋ ਸ਼ੁਰੂ ਹੋਇਆ, ਇਸ ਤੋਂ ਬਾਅਦ ਸੋਫਿਲ ਸ਼ੁਰੂ ਹੋਏ। ਤੁਸੀਂ ਕਿਸੇ ਵੀ ਫਿਲੋਸਫਰ ਨੂੰ ਪੜ੍ਹੋ, ਸਾਰਿਆਂ ਨੇ ਇੱਕ ਖੁਦਾ ਦੀ ਗੱਲ ਕੀਤੀ ਹੈ, ਪਰਮਾਤਮਾ ਦੀ ਗੱਲ ਕੀਤੀ ਹੈ, ਭੇਦ ਕਿਸੇ ਨੇ ਨਹੀਂ ਛੁਪਾਇਆ। ਇਹਦਾ ਇਹ ਮਤਲਬ ਨਹੀਂ ਕਿ ਬੰਦਗੀ ਕਰਨ ਨਾਲ ਸਿਰਫ ਖੁਦਾ ਮਿਲਦਾ ਹੈ। ਉਹਨਾਂ ਨੇ ਭੇਤ ਦੱਸਿਆ ਕਿ ਇਸ ਭੇਤ ਦੇ ਵਿੱਚੋਂ ਜ਼ਿੰਦਗੀ ਦੇ ਸਾਰੇ ਭੇਤ ਮਿਲ ਜਾਂਦੇ, ਸਾਰੀਆਂ ਵਿਦਿਆਵਾਂ ਮਿਲ ਜਾਂਦੀਆਂ ਨੇ। ਦੁਨੀਆਂ ਦੇ ਵਿੱਚ ਜੋ ਵੀ ਕਰਨਾ, ਤੁਸੀਂ ਪਾਇਥਾਗੋਰਸ ਨੂੰ ਪੜ੍ਹੋ, ਪਾਇਥਾਗੋਰਸ ਖੋਲ੍ਹ ਕੇ ਲਿਖਦਾ, ਜਿਹੜੀ ਆਪਾਂ 10th ਕਲਾਸ 'ਚ ਥਿਓਰਮ ਪੜ੍ਹਦੇ ਹਾਂ ਪਾਇਥਾਗੋਰਸ ਦੀ। ਉਹਨੇ ਮਿਊਜ਼ਿਕ ਦੀ ਇਨਵੈਂਸ਼ਨ ਕੀਤੀ ਹੈ। ਉਹ ਕਹਿੰਦਾ ਕਿ ਹਰ ਇੱਕ ਜ਼ਰਰੇ ਜ਼ਰਰੇ ਵਿੱਚ ਸੰਗੀਤ ਹੈ, ਪਰ ਉਹ ਗੱਲ ਮੁਕਾਉਂਦਾ ਖੁਦਾ 'ਤੇ ਆ ਕੇ, ਕਹਿੰਦੇ ਇਸ ਤੋਂ ਬਿਨਾਂ ਨਹੀਂ ਮੈਨੂੰ ਮਿਲਿਆ। ਸਟੀਵਨ ਹੌਕਿਨ ਕੀ ਕਰਦਾ, ਸਾਰੀ ਜ਼ਿੰਦਗੀ ਕਹਿੰਦਾ ਰਿਹਾ ਕਿ ਖੁਦਾ ਨਹੀਂ ਹੈ, ਮੰਨਿਆ ਹੀ ਨਹੀਂ ਰੱਬ ਨੂੰ, ਪਰ ਅੰਤ ਦੇ ਵਿੱਚ ਆ ਕੇ ਉਹ ਮੰਨ ਪਿਆ। ਆਖਰੀ ਉਹਦੀ ਕਿਤਾਬ ਪੜ੍ਹੋ, ਅੰਤ ਦੇ ਵਿੱਚ ਉਹ ਮੰਨ ਗਿਆ ਕਿ ਇਸ ਤੋਂ ਬਿਨਾਂ ਨਹੀਂ ਹੈ, ਕਿ ਹਜੇ ਗੋਡ ਪਾਰਟੀਕਲ ਜਿਹੜਾ ਇਹਨਾਂ ਨੇ ਫਾਇੰਡ ਕੀਤਾ, ਉਹ 'ਤੇ ਸਿਰਫ ਇੱਕ ਸਟਲ 1/3 ਵੀ ਨਹੀਂ ਲੱਭ ਚੁੱਕ ਸਕੇ ਉਹਦਾ, ਕਿ ਉਹਦਾ ਅੰਤ ਕਿੱਥੇ ਤੱਕ ਹੈ। ਗੁਰੂ ਸਾਹਿਬ ਕਹਿੰਦੇ ਇਹ ਭੇਤ ਇਹਦੇ ਵਿੱਚ ਪਏ ਹੋਏ ਨੇ ਸਾਰੇ, ਇਹ ਸਾਰੇ ਭੇਦ ਇਹ ਉਸ ਸੱਚੇ ਪਿਤਾ ਤੋਂ ਮਿਲੇ, ਆਪੇ ਜਗ ਜੀਵਨ ਸੁਖਦਾਤਾ ਆਪੇ ਬਖਸ਼ ਮਿਲਾਏ। ਕਹਿੰਦੇ ਇਹ ਜੀਵਨ ਸੁਖਦਾਤਾ ਆਪੇ ਹੀ ਮਿਲਾਉਂਦਾ, ਜੀ ਜੰਤ ਇਹ ਕਿਆ ਵਿਚਾਰੇ, ਕਿਆ ਕੋ ਆਖ ਸੁਣਾਏ, ਗੁਰਮੁਖ ਆਪੇ ਦੇ ਵਡਿਆਈ, ਵਡਾਈ ਆਪੇ ਸੇਵ ਕਰਾਏ। ਇਹ ਸਾਰੀ ਵਡਿਆਈ ਆਪ ਦੇਣ ਵਾਲਾ ਖੁਦਾ ਹੈ, ਭਾਵੇਂ ਇਸ ਦੁਨੀਆਂ ਦੀ ਵਡਿਆਈ ਹੈ, ਭਾਵੇਂ ਇਸ ਦੁਨੀਆਂ ਦੇ ਹਰ ਮੰਡਲ 'ਚ ਨਾਮ ਹੋ ਜਾਏ, ਕੁਛ ਵੱਡਾ ਖੱਟ ਲਿਆ ਜਾਏ, ਤਾਂ ਵੀ ਉਹ ਵਡਿਆਈ ਦੇਣ ਵਾਲਾ ਪਰਮਾਤਮਾ ਆਪ ਹੈ ਜੀ। ਆਪੇ ਜਗ ਜੀਵਨ ਸੁਖਦਾਤਾ ਆਪੇ ਬਖਸ਼ ਮਿਲਾਏ, ਜੀ ਜੰਤ ਇਹ ਕਿਆ ਵਿਚਾਰੇ, ਕਿਆ ਕੋ ਆਖ ਸੁਣਾਏ, ਗੁਰਮੁਖ ਆਪੇ ਦੇ ਵਡਾਈ ਆਪੇ ਸੇਵ ਕਰਾਈ। ਬਸ ਇਹੀ ਭੇਦ ਹੈ, ਜਿਨ੍ਹਾਂ ਨੇ ਬਿਰਥਾ ਜਨਮ ਗਮਾ ਲਿਆ, ਕੁਛ ਨਹੀਂ ਕਮਾਇਆ, ਭਾਵ ਕਿ ਖੁਦਾ ਦੀ ਬੰਦਗੀ ਨਹੀਂ ਕੀਤੀ, ਜਿਨ੍ਹਾਂ ਨੇ ਵਡਿਆਈ ਕਰ ਲਈ, ਉਹਨਾਂ ਨੇ ਸੇਵ ਕਰਕੇ ਸਾਰਾ ਕੁਝ ਪ੍ਰਾਪਤ ਕਰ ਲਿਆ ਜੀ। ਦੇਖ ਕੁਟੰਬ ਮੋਹ ਲੋਭਾਣਾ ਚਲਦਿਆਂ ਨਾਲ ਨਾ ਜਾਈ, ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਦੀ ਕੀਮ ਨਾ ਪਾਈ, ਹਰ ਪ੍ਰਭ ਸਖਾ ਮੀਤ ਪ੍ਰਭ ਮੇਰਾ ਅੰਤੇ ਹੋਏ ਸਖਾਈ। ਕਹਿੰਦੇ ਇਹ ਜਿਹੜੇ ਕੁਟੁੰਬ ਨੇ, ਇਹ ਦੋਸਤ ਨੇ, ਇਹ ਪਰਿਵਾਰ ਨੇ, ਜਿਨ੍ਹਾਂ 'ਚ ਮਨ ਲੋਭਿਆ ਹੋਇਆ, ਕਹਿੰਦੇ ਇਹਨਾਂ ਨੇ ਨਾਲ ਨਹੀਂ ਜਾਣਾ, ਸਤਿਗੁਰੂ ਦੀ ਸੇਵ ਨੇ, ਸਿਮਰਨ ਨੇ ਅਤੇ ਸੇਵਾ ਦੇ ਗੁਣਾਂ ਨੇ ਨਾਲ ਜਾਣਾ, ਉਸ ਖਜ਼ਾਨੇ ਨੂੰ ਪ੍ਰਾਪਤ ਕਰਕੇ, ਤਾਂਹੀਓ ਬੰਦੇ ਦੀ ਕੀਮਤ ਪਾਈ ਜਾਂਦੀ ਹੈ। ਜੇ ਅੰਦਰ ਹਿਰਦੇ 'ਚ ਨਾਮ ਵਸਿਆ ਤਾਂ ਕੀਮਤ ਹੈ ਸਰੀਰ ਦੀ ਅਤੇ ਮਨ ਦੀ। ਗੁਰੂ ਸਾਹਿਬ ਕਹਿੰਦੇ ਹਰ ਪ੍ਰਭ ਸਖਾ ਮੀਤ ਪ੍ਰਭ ਮੇਰਾ, ਜਿਹੜੇ ਇਹ ਸਖਾ ਸਹਾਈ ਦੁਨੀਆਂ ਦੇ ਨੇ ਨਾ, ਇਸੇ ਤਰ੍ਹਾਂ ਮੀਤ ਇੱਕ ਪ੍ਰਭੂ ਨੂੰ ਵੀ ਬਣਾ ਲਓ। ਇੰਨੇ ਮਿੱਤਰ ਤੁਸੀਂ ਮਿੱਤਰ ਕਨੇਰੇ ਕਰ ਥੱਕੀ, ਬਹੁਤ ਮਿੱਤਰ ਕਰ ਲਏ ਇੱਥੇ, ਸਖੀ ਸਹੇਲੀਆਂ ਬਹੁਤ ਕਰ ਲਈਆਂ। ਗੁਰੂ ਅਮਰਦਾਸ ਜੀ ਕਹਿੰਦੇ ਇੱਕ ਮਿੱਤਰ ਉਹਨੂੰ ਵੀ ਬਣਾ ਲਓ ਇਹਦੇ ਨਾਲ, ਜਿਹੜਾ ਅੰਤ ਦੇ ਵਿੱਚ ਤੁਹਾਡੀ ਬਾਂਹ ਫੜ ਕੇ ਨਾਲ, ਭਾਵ ਇੱਥੇ ਉੱਥੇ ਰੱਖ ਵਾਲਾ, ਤੁਹਾਡੇ ਸਰੀਰ ਦੇ ਫਨਾ ਹੋਣ ਤੋਂ ਬਾਅਦ ਵੀ ਉਹ ਪਰਮਾਤਮਾ ਦੇ ਨਾਮ ਦੇ ਰੂਪ 'ਚ ਹਾਜ਼ਰ ਨਾਜ਼ਰ ਤੁਹਾਨੂੰ ਚੇਤੇ ਕਰਨਗੇ ਲੋਕ। ਗੁਰੂ ਸਾਹਿਬ ਕਹਿੰਦੇ ਇਹ ਵਡਿਆਈ ਹੈ, ਹਰ ਪ੍ਰਭ ਸਖਾ ਮੀਤ ਪ੍ਰਭ ਮੇਰਾ ਅੰਤੇ ਹੋਏ ਸਖਾਈ, ਉਹ ਹਾਜ਼ਰ ਨਾਜ਼ਰ ਰਹੇਗਾ ਜੀ। ਆਪਣੇ ਮਨ ਚਿਤ ਕਹੇ ਕਹਾਏ, ਬਿਨ ਗੁਰ ਆਪ ਨਾ ਜਾਈ, ਹਰ ਜੀਉ ਦਾਤਾ ਭਗਤ ਵਛਲ ਹੈ, ਕਰ ਕਿਰਪਾ ਮਨ ਵਸਾਈ, ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ ਗੁਰਮੁਖ ਦੇ ਵਡਿਆਈ। ਗੁਰੂ ਸਾਹਿਬ ਕਹਿੰਦੇ ਆਪਣੇ ਮਨ ਚਿੱਤ ਕਹਿ ਕਹਾਏ, ਦੁਨੀਆਂ ਦੇ ਲੋਕ ਨਾ 4-5 ਬੰਦੇ ਇਕੱਠੇ ਕਰ ਲੈਂਦੇ ਆ, ਆਪ ਵੀ ਕਹਿੰਦੇ ਕਿ ਮੇਰੇ 'ਚ ਹੁਣ ਹੋਮੇ ਨਹੀਂ ਰਹੀ, ਨਾਲ ਜਿਹੜੇ ਬੰਦੇ ਆਉਂਦੇ ਉਹਨਾਂ ਨੂੰ ਵੀ ਕਹਿ ਦਿੰਦੇ ਆ, ਤੂੰ ਰੋਲਾ ਪਾਈ ਕਿ ਹਾਂ ਭਈ ਹੁਣ ਇਹਦੇ ਵਿੱਚ ਹੋਮੇ ਨਹੀਂ ਰਹੀ। ਕਹਿੰਦੇ ਕਹਿਣ ਕਹਾਉਣ ਵਾਲੇ ਬੜੇ ਲੋਕ ਹੀ ਤੁਰੇ ਫਿਰਦੇ ਆ, ਆਪਣੇ ਆਪ ਨੂੰ ਸੋ ਕਾਲਡ ਸੈਲਫ ਐਕਲੇਮਡ, ਸੈਲਫ ਪ੍ਰੋਕਲੇਮਡ ਆਪਣੇ ਆਪ ਨੂੰ ਉਹ ਕਹੀ ਜਾਂਦੇ ਆ, ਕਿ ਆਪਣੇ ਆਪ ਦਾ ਦਾਅਵਾ ਕਰੀ ਜਾਂਦੇ ਹਾਂ ਕਿ ਅਸੀਂ ਜੀ ਹੋ ਗਏ ਹਾਂ ਜੀ, ਸੈਲਫ ਐਕਲੇਮਡ ਗੁਰੂ ਹੋ ਗਏ ਜੀ, ਆਪਣੇ ਆਪ ਨੂੰ ਕਹਿਤਾ ਜੀ ਅਸੀਂ। ਗੁਰੂ ਸਾਹਿਬ ਕਹਿੰਦੇ ਆਪੇ ਆਪਣੇ ਆਪ ਨੂੰ ਕਹਿਣ ਕਹਾਉਣ ਵਾਲੇ ਬਹੁਤ ਹੋਣਗੇ, ਆਪਣੇ ਮਨ ਚਿੱਤ ਕਹਿ ਕਹਾਏ, ਪਰ ਕਹਿੰਦੇ ਬਿਨ ਗੁਰ ਆਪ ਨਾ ਜਾਈ। ਇਹ ਹੋਮੈ ਆਪਣੇ ਆਪ ਕਹਿਣ ਨਾਲ ਤਾਂ ਜਾਂਦੀ ਨਹੀਂ ਹੈ, ਲੱਖ ਵਾਰੀ ਇੱਥੇ ਕਹਿ ਲਓ ਕਿ ਮੇਰੀ ਹੋਮੈ ਮਰ ਗਈ ਹੈ। ਗੁਰੂ ਸਾਹਿਬ ਕਹਿੰਦੇ ਹਰ ਜੀਉ ਦਾਤਾ ਭਗਤ ਵਛਲ, ਇਹ ਜਿਹੜਾ ਵਛਲ ਲਫ਼ਜ਼ ਹੈ ਇਹ ਸੰਸਕ੍ਰਿਤ ਦੇ ਵਤਸਲ ਤੋਂ ਆਇਆ,
ਜਿਹੜਾ ਭਗਤੀ ਦੇ ਵਿੱਚ ਲੀਨ ਹੋ ਗਿਆ ਨਾ ਉਹਨੂੰ ਭਗਤ ਵਛਲ ਗਿਆ, ਜਿਹੜਾ ਭਗਤੀ ਦੇ ਵਿੱਚ ਇੱਕਮਿਕ ਹੋ ਗਿਆ ਉਹ ਸਭ ਕੁਛ ਭੁੱਲ ਗਿਆ, ਸਭ ਕੁਛ ਉਹਨੇ ਤਿਆਗਤਾ ਭਗਤੀ ਦੇ ਵਿੱਚ ਕਿ ਤੇਰੀ ਭਗਤ ਨਾ ਛੋਡੂ ਭਾਵੇਂ ਲੋਕ ਹੱਸੈ, ਭਗਤ ਵਛਲ ਹੈ। ਕਹਿੰਦੇ ਉਹ ਭਗਤ ਵਛਲ ਬਣ ਗਿਆ, ਫਿਰ ਉਹ ਸਾਰੀ ਕਿਰਪਾ ਲੈ ਗਿਆ, ਕਰ ਕਿਰਪਾ ਮਨ ਵਸਾਈ, ਜਿਹਨੇ ਭਗਤੀ ਕਰ ਲਈ। ਨਾਨਕ ਸ਼ੋਭਾ ਸੁਰਤ ਦੇ ਪ੍ਰਭ ਆਪੇ ਗੁਰਮੁਖ ਦੇ ਵਡਿਆਏ। ਸ਼ੋਭਾ ਵੀ ਦੇਣ ਵਾਲਾ ਜਗਤ 'ਚ ਉਹ ਹੈ, ਕੋਈ ਕੰਮ ਕਰਾਉਣਾ ਹੈ ਇਸ ਧਰਤੀ 'ਤੇ ਵੱਡਾ, ਉਹਦੀ ਸੁਰਤ ਦੇਣ ਵਾਲਾ ਵੀ ਉਹ ਹੈ, ਅਤੇ ਆਪ ਹੀ ਗੁਰਮੁਖਤਾਈ ਰੂਪ ਦੇ ਵਿੱਚ ਸਾਰੀਆਂ ਵਡਿਆਈ ਦੇਣ ਵਾਲਾ ਉਹ ਖਸਮ ਵਾਹਿਗੁਰੂ ਆਪ ਹੈ ਜੀ। ਸ੍ਰੀ ਰਾਗ ਮਹਿਲਾ ਤੀਜਾ ਧਨ ਜਨਨੀ ਜਿਨ ਜਾਇਆ, ਧਨ ਪਿਤਾ ਪ੍ਰਧਾਨ ਸਤਿਗੁਰ ਸੇਵ ਸੁਖ ਪਾਇਆ, ਵਿੱਚੋਂ ਗਿਆ ਗੁਆਨ ਧਰ ਸੇਵਨ ਸੰਤ ਜਨ ਖੜੇ ਪਾਏ ਨ ਗੁਣੀ ਨਿਧਾਨ। ਗੁਰੂ ਅਮਰਦਾਸ ਮਹਾਰਾਜ ਜੀ ਦਾ ਇਹ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਲਈ ਹੈ। ਕੱਲ੍ਹ ਉਹਨਾਂ ਦਾ ਗੁਰਤਾਗਤ ਦੀ ਦਿਵਸ ਹੈ, ਧਰਤੀ 'ਤੇ ਬਹੁਤ ਵੱਡਾ ਇਹ ਕਾਰਜ ਗੁਰੂ ਨਾਨਕ ਸਾਹਿਬ ਕਰਕੇ ਗਏ ਨੇ ਕਿ ਗੁਰੂ ਚੇਲਾ ਚੇਲਾ ਗੁਰੂ ਇੱਕ ਕਰਕੇ ਗਏ ਨੇ। ਅੱਜ ਤੱਕ ਨਹੀਂ ਹੋਇਆ, ਕੋਈ ਮੁਰਸ਼ਦ ਆਪਣੇ ਚੇਲੇ ਨੂੰ ਮੁਰਸ਼ਦ ਬਣਾ ਕੇ ਨਹੀਂ ਗਿਆ। ਮੁਹੰਮਦ ਸਾਹਿਬ ਤੋਂ ਬਾਅਦ ਚਾਰ ਖਲੀਫੇ ਹੋਏ ਨੇ, ਅਬੂ ਬਕਰ ਹੋਇਆ, ਅਬੂ ਮੀਆਂ ਹੋਇਆ, ਇਹ ਚਾਰ ਖਲੀਫੇ, ਪਰ ਉਹ ਮੁਹੰਮਦ ਹਜ਼ਰਤ ਮੁਹੰਮਦ ਨਹੀਂ ਹੋਏ। ਇਸੇ ਤਰ੍ਹਾਂ ਜੀਸਸ ਕ੍ਰਾਈਸਟ ਵਰਗਾ ਕੋਈ ਜੀਸਸ ਕ੍ਰਾਈਸਟ ਨਹੀਂ ਹੋਇਆ। ਆਮ ਨੋਟ ਸੇਇੰਗ ਐਨੀਥਿੰਗ ਅਗੇਂਸਟ ਦ ਐਨੀ ਰਿਲੀਜਨ, ਜਸਟ ਆਈ ਐਮ ਟਰਾਇੰਗ ਟੂ ਡਿਫਾਈਨ ਕਿ ਗੁਰੂ ਨਾਨਕ ਸਾਹਿਬ ਜੀ ਨੇ ਕਿੱਡੀ ਕੁ ਵੱਡੀ ਬਖਸ਼ਿਸ਼ ਕੀਤੀ, ਅਤੇ ਉਸ ਬਖਸ਼ਿਸ਼ ਨੂੰ ਗੁਰੂ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਜੀ ਦੇ ਸਨਮੁਖ ਇਹ ਸ਼ਬਦ ਗਾ ਰਹੇ ਨੇ ਕਿ ਗੁਰੂ ਅੰਗਦ ਸਾਹਿਬ ਮਹਾਰਾਜ ਤੁਹਾਡੀ ਮਾਂ ਧਨ ਹੈ, ਧਨ ਜਨਨੀ ਜਿਨ ਜਾਇਆ, ਜਿਹਨੇ ਤੁਹਾਨੂੰ ਜੰਮਿਆ। ਅਤੇ ਅੱਗੇ ਕਹਿੰਦੇ ਧਨ ਪਿਤਾ ਪ੍ਰਧਾਨ, ਉਹ ਪਿਤਾ ਵੀ ਪ੍ਰਧਾਨ ਹੈ ਜਿਹਦੇ ਵਿੱਚ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਜਨਮ ਹੋਇਆ। ਸਤਿਗੁਰ ਸੇਵ ਸੁਖ ਪਾਇਆ, ਵਿੱਚੋਂ ਗਿਆ ਗੁਮਾਨ, ਤੁਸੀਂ ਉਸ ਆਪ ਨਾਰਾਇਣ ਕਲਾ ਧਾਰ ਦੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਸੇਵ ਕਮਾਈ ਹੈ, ਅਤੇ ਤੁਹਾਡੇ ਅੰਦਰੋਂ ਸਾਰਾ ਗੁਮਾਨ ਖਤਮ ਹੋ ਗਿਆ। ਜੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦਿਨ ਹੈ ਤਾਂ ਤੁਸੀਂ ਕਹਿੰਦੇ ਦਿਨ ਹੋ, ਜੇ ਕਹਿੰਦੇ ਰਾਤ ਹੈ ਤਾਂ ਰਾਤ ਹੈ, ਜੇ ਕਹਿੰਦੇ ਕਿ ਚੱਦਰ ਉਠਾ ਕੇ ਇਹ ਮੁਰਦਾ ਖਾਣਾ ਤਾਂ ਵੀ ਤੁਸੀਂ ਤਿਆਰ ਹੋ, ਜੇ ਕਹਿੰਦੇ ਕਿ ਇਹ ਰੁੱਖ ਹਿਲਾਓ ਇਹਦੇ ਵਿੱਚੋਂ ਫਲ ਡਿੱਗਣਗੇ ਤਾਂ ਵੀ ਤੁਸੀਂ ਕਹਿੰਦੇ ਸੱਤ ਹੋ। ਕਹਿੰਦੇ ਇਹ ਆਪਣਾ ਗੁਮਾਨ ਤੁਸੀਂ ਤਿਆਗਤਾ, ਦਰ ਸੇਵਨ ਸੰਤ ਜਨ ਖੜੇ। ਗੁਰੂ ਅਮਰਦਾਸ ਜੀ ਕਹਿੰਦੇ ਮੈਂ ਵੇਖਿਆ ਗੁਰੂ ਅੰਗਦ ਸਾਹਿਬ ਜੀ ਤੁਹਾਡੇ ਦਰ 'ਤੇ ਸੰਤਾਂ ਦੀ ਕਤਾਰ ਲੱਗੀ ਹੁੰਦੀ ਤੁਹਾਡੇ ਦਰਸ਼ਨਾਂ ਲਈ, ਕਿ ਤੁਸੀਂ ਇੰਨੀ ਬਖਸ਼ਿਸ਼ ਦੇ ਦਾਤੇ ਹੋ ਗੁਰੂ ਅੰਗਦ ਸਾਹਿਬ ਮਹਾਰਾਜ, ਸੰਤ ਤੁਹਾਡੇ ਦਰ 'ਤੇ ਖੜੇ ਨੇ। ਪਾਇਨ ਗੁਣੀ ਨਿਦਾਨ, ਗੁਣਾਂ ਦਾ ਖਜ਼ਾਨਾ ਉਹਨਾਂ ਨੇ ਤੁਹਾਡੇ ਦਰਸ਼ਨਾਂ ਵਿੱਚੋਂ ਪਾਇਆ ਹੈ ਜੀ। ਮੇਰੇ ਮਨ ਗੁਰਮੁਖ ਧਿਆਏ ਹਰ ਸੋਏ, ਗੁਰ ਕਾ ਸ਼ਬਦ ਮਨ ਵਸੈ ਮਨ ਤਨ ਨਿਰਮਲ ਹੋਏ ਰਹਾਉ। ਇਹ ਰਹਾਉ ਦੀ ਤੁਕ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਆਪਣੇ ਮਨ ਨੂੰ ਗੁਰਮੁਖ ਧਿਆਏ, ਗੁਰੂ ਦੇ ਵੱਲ ਕਰੋ, ਗੁਰੂ ਦੇ ਮੁਖ ਵੱਲ ਆਪਣੇ ਮਨ ਨੂੰ ਕਰੋ, ਇਸ ਤਰ੍ਹਾਂ ਧਿਆਓ, ਅਤੇ ਇਸ ਤਰ੍ਹਾਂ ਧਿਆਉਣ ਦੇ ਨਾਲ ਤੁਸੀਂ ਵੀ ਹਰੀ ਦੇ ਰੂਪ ਹੋ ਜਾਓਗੇ, ਹਰ ਸੋਏ ਹੋ ਜਾਓਗੇ, ਤੁਹਾਡੇ ਵਿੱਚ ਅਤੇ ਉਹਦੇ ਵਿੱਚ ਭੇਤ ਨਹੀਂ ਰਹੇਗਾ। ਗੁਰ ਕਾ ਸ਼ਬਦ ਮਨ ਵਸੈ, ਇੱਥੇ ਸ਼ਬਦ ਦੇ ਦੱਦੇ ਨੂੰ ਔਂਕੜ ਹੈ, ਇੱਕ ਸ਼ਬਦ ਇੱਕ ਵਾਕ, ਇੱਥੇ ਸ਼ਬਦ ਦਾ ਮਤਲਬ ਹੁਕਮ, ਗੁਰੂ ਦੇ ਹੁਕਮ ਨੂੰ ਮਨ ਦੇ ਵਿੱਚ ਵਸਾ ਲਓ ਅਤੇ ਇਹ ਮਨ ਤਨ ਦੋਨੋਂ ਹੀ ਨਿਰਮਲ ਹੋ ਜਾਣਗੇ ਜੀ। ਰਹਾਉ ਕਰ ਕਿਰਪਾ ਕਰ ਆਇਆ ਆਪੇ ਮਿਲਿਆ ਆਏ, ਗੁਰ ਸ਼ਬਦੀ ਸਾਲਾਹੀ ਐ ਰੰਗੇ ਸਹਿਜ ਸੁਭਾਏ, ਸੱਚੈ ਸੱਚ ਸਮਾਇਆ ਮਿਲ ਰਹੇ ਨਾ ਵਿਛੁੜ ਜਾਏ। ਜਦ ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਗਏ, ਕਹਿੰਦੇ ਕਰ ਕਿਰਪਾ ਘਰ ਆਇਆ ਆਪੇ ਮਿਲਿਆ ਆਏ, ਤੁਸੀਂ ਆਪ ਹੀ ਬਖਸ਼ਿਸ਼ ਕਰਕੇ ਮਿਲਾ ਲਿਆ। ਕਹਿੰਦੇ ਗੁਰ ਸ਼ਬਦੀ ਸਾਲਾਹੀ ਹੈ ਰੰਗੇ ਸਹਿਜ ਸੁਭਾਏ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਵੀ ਸਹਿਜ ਸੁਭਾਏ ਉਸ ਪ੍ਰਭੂ ਦੇ ਰੰਗ ਦੇ ਵਿੱਚ ਜੁੜੇ ਰਹਿੰਦੇ ਸੀ, ਅਤੇ ਸਿੱਖਾਂ ਨੂੰ ਵੀ ਉਪਦੇਸ਼ ਕਰਦੇ ਸੀ ਕਿ ਇਵੇਂ ਹੀ ਜੁੜੋ, ਇਵੇਂ ਹੀ ਧਿਆਓ, ਅਤੇ ਸੱਚੈ ਸੱਚ ਸਮਾਇਆ ਮਿਲ ਰਹੇ ਨਾ ਵਿਛੜ ਜਾਏ। ਜਦ ਇਹ ਸੱਚ ਦੇ ਨਾਲ ਸੱਚ ਮਿਲ ਜਾਂਦਾ ਨਾ, ਫਿਰ ਬੰਦਾ ਲੱਖ ਭਾਵੇਂ ਉਹਨੂੰ ਭਰਮਾਉਣ ਦੀ ਕੋਸ਼ਿਸ਼ ਕਰੇ, ਗੁਰੂ ਕਾ ਸਿੱਖ ਨਹੀਂ ਭਰਮਾਇਆ ਜਾਂਦਾ, ਉਹ ਠੱਗਿਆ ਨਹੀਂ ਜਾ ਸਕਦਾ, ਉਹ ਮਰਿਆ ਨਹੀਂ ਜਾ ਸਕਦਾ,
ਕਿਉਂਕਿ ਉਹਦੇ ਵਿੱਚ ਹੁਣ ਸੱਚ ਵਸ ਗਿਆ ਜੀ। ਜੋ ਕਿਛ ਕਰਨਾ ਸੋ ਕਰ ਰਹਿਆ, ਅਵਰ ਨ ਕਰਨਾ ਜਾਏ। ਚਿਰੀ ਵਿਛੁਨੇ ਬੇਲੇ ਅਨ, ਸਤਿਗੁਰ ਪੰਨੇ ਪਾਏ। ਆਪੇ ਕਾਰ ਕਰਾਏ ਸੀ, ਅਵਰ ਨ ਕਰਨਾ ਜਾਏ। ਇੱਕ ਵਾਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਦਰ ਤੇ ਸਿੱਖ ਗਏ, ਕਹਿੰਦੇ ਗੁਰੂ ਸਾਹਿਬ ਨਾਮ ਦੀ ਦਾਤ ਬਖਸ਼ੋ। ਤੇ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਲੇਖੇ 'ਚ ਨਹੀਂ ਹੈ। ਤੇ ਸਿੱਖ ਕਹਿੰਦਾ ਗੁਰੂ ਸਾਹਿਬ ਲੇਖਾ ਲਿਖਣ ਵਾਲੇ ਤੁਸੀਂ ਹੋ, ਹੁਣ ਲਿਖ ਦਿਓ, ਹੁਣ ਕਰਮ ਕਰ ਦਿਓ। ਗੁਰੂ ਅਮਰਦਾਸ ਜੀ ਇਹੀ ਕਹਿੰਦੇ ਹੈ, ਕਹਿੰਦੇ ਜੋ ਕਿਛ ਕਰਨਾ ਸੋ ਕਰ ਰਿਹਾ, ਅਵਰ ਨਾ ਕਰਨਾ ਜਾਏ। ਬੰਦਾ ਆਪਣੀ ਮਤ ਨਾਲ ਕਹੇ ਕਿ ਮੈਂ ਲੈ ਜੀ ਗੱਲ ਹੀ ਨਹੀਂ, ਚੁਟਕੀ ਵਜਾਈ ਤੇ ਨਾਮ ਦੀ ਪ੍ਰਾਪਤੀ ਹੋਣੇ ਲਓ ਜੀ, ਨਾ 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 ਨਾ। ਕਹਿੰਦੇ ਇਹ ਤੇ ਸਿਰਫ ਭਾਂਬਲ ਭੂਸੇ ਨੇ ਤੇ ਧੋਖਾ ਹੈ, ਭਰਮ ਹੈ। ਕਹਿੰਦੇ ਚਿਰੀ ਵਿਛੁਨੇ, ਹਜ਼ਾਰਾਂ ਸਾਲਾਂ ਤੋਂ, ਸਿੰਸ ਜਨਰੇਸ਼ਨਸ, ਸਾਡੀ ਆਤਮਾ ਇੱਥੇ ਭਟਕ ਰਹੀ ਸੀ। ਕਹਿੰਦੇ ਗੁਰੂ ਨੇ ਕੀ ਕੀਤਾ, ਮਿਲਿਆਨ, ਕਹਿੰਦੇ ਮਿਲਾ ਤਾ ਗੁਰੂ ਨੇ। ਸਤਿਗੁਰ ਪੰਨਾ ਪਾਏ, ਜਿਹੜਾ ਸਾਡਾ ਪੰਨਾ ਭਾਵ ਲੇਖਾ ਨਹੀਂ ਵੀ ਸੀ ਨਾ, ਇੱਕ ਵਾਰੀ ਸ਼ਬਦ ਦੇ ਅਰਥਾਂ ਨੂੰ ਸਮਝ ਕੇ ਸ਼ਬਦ ਨੂੰ ਧਿਆ ਲਿਆ। ਤੇ ਗੁਰੂ ਅਮਰਦਾਸ ਜੀ ਕਹਿੰਦੇ ਕਿ ਉਹ ਗੁਰੂ ਸੱਚੇ ਨੇ ਸਾਡੇ ਲੇਖ ਵੀ ਆਪਣੇ ਪੰਨੇ ਦੇ ਵਿੱਚ ਲਿਖ ਲਏ, ਭਾਵ ਕਿ ਸਾਡੇ ਪੁੱਠੇ ਕਰਮ ਵੀ ਗੁਰੂ ਨੇ ਸਿੱਧੇ ਕਰਤੇ। ਧਿਆਉਣ ਨਾਲ ਇਹਨੇ ਗੁਰੂ ਸਾਹਿਬ ਕਹਿੰਦੇ ਆਪੇ ਕਾਰ ਕਰਾਏ ਸੀ, ਅਵਰ ਨਾ ਕਰਨਾ ਜਾਏ। ਸਾਡੇ ਕੋਈ ਵੱਸ ਨਹੀਂ ਹੈ, ਸਿਰਫ ਆਪਾਂ ਅਰਜ਼ੋਈ ਤੇ ਅਰਦਾਸ ਕਰ ਸਕਦੇ ਹਾਂ ਕਿ ਗੁਰੂ ਸਾਹਿਬ ਇਹ ਕਾਰ ਆਪ ਕਮਾ ਕੇ ਆਪਣੇ ਵਿੱਚ ਮਿਲਾ ਲਓ ਜੀ। ਮਨ ਤਨ ਰਤਾ ਰੰਗ ਸਿਉ ਹਉ ਮੈਂ ਤਜ ਵਿਕਾਰ, ਅਹਿਨਿਸ ਹਿਰਦੈ ਰਵ ਰਹਿ ਨਿਰਭਉ ਨਾਮ ਨਿਰੰਕਾਰ। ਨਾਨਕ ਆਪ ਮਿਲਾਇਨ ਪੂਰੇ ਸ਼ਬਦ ਅਪਾਰ। ਮਨ ਤਨ ਰੱਤਾ ਰੰਗ ਸਿਉ, ਜਦ ਮਨ ਤੇ ਤਨ ਰੱਤਾ ਗਿਆ ਉਸ ਵਾਹਿਗੁਰੂ ਦੇ ਰੰਗ ਦੇ ਵਿੱਚ, ਹਉਮੈ ਤਜ, ਹਉਮੈ ਵੀ ਖਤਮ ਹੋ ਜਾਏਗੀ ਤੇ ਵਿਕਾਰ ਵੀ ਤਜ ਜਾਣਗੇ ਸਾਰੇ। ਅਹਿਨਿਸ ਰਾਤ ਦਿਨ ਹਿਰਦੈ ਰਵ ਰਹਿ, ਕਹਿੰਦੇ ਫਿਰ ਰਾਤ ਦਿਨ ਨਾਮ ਨਹੀਂ ਵਿਸਰੇਗਾ। ਸੌਂਦੇ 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 ਵਾਹ ਵਾਹ ਉੱਚ ਰਹਿ, ਉੱਠਦੇ ਵੀ ਵਾਹ ਕਰੇਨ। ਰਾਤ ਦਿਨ ਉਸ ਗੁਰੂ ਦਾ ਚੇਤਾ ਸ਼ੁਕਰ ਹੈ, ਕਹਿੰਦੇ ਫਿਰ ਕੀ ਹੋਏਗਾ। ਕਹਿੰਦੇ ਰਾਤ ਦਿਨ ਹਿਰਦੇ ਦੇ ਵਿੱਚ ਧਿਆਉਣ ਦੇ ਨਾਲ ਨਾ ਇੱਕ ਨਿਰਭਉ ਨਾਮ ਦੀ ਅਵਸਥਾ ਆ ਜਾਏਗੀ, ਜਿੱਥੇ ਇਸ ਧਰਤੀ ਦੇ ਲੋਕਾਂ ਦਾ ਵੀ ਡਰ ਖਤਮ ਹੋ ਜਾਏਗਾ, ਇੱਥੇ ਦੀਆਂ ਤਾਕਤਾਂ ਦਾ ਵੀ ਡਰ ਖਤਮ ਹੋ ਜਾਏਗਾ, ਤੇ ਜਮਾਂ ਦਾ ਤੇ ਮੌਤ ਦਾ ਡਰ ਵੀ ਖਤਮ ਹੋ ਜਾਏਗਾ। ਨਿਰਭਉ ਨਾਮ ਨਿਰੰਕਾਰ ਮਿਲ ਜਾਏਗਾ। ਨਾਨਕ ਆਪ ਮਿਲਾਇਨ ਪੂਰਾ ਸ਼ਬਦ ਅਪਾਰ, ਗੁਰੂ ਆਪ ਮਿਲਾ ਕੇ ਉਸ ਪੂਰੇ ਸ਼ਬਦ ਦੀ ਆਪਣੀ ਅਪਰੰਪਰਾ ਬਖਸ਼ਿਸ਼ ਆਪ ਹੀ ਦੇਣਗੇ ਜੀ। ਸ੍ਰੀ ਰਾਗ ਮਹਿਲਾ ਤੀਜਾ, ਗੋਬਿੰਦ ਗੁਣੀ ਨਿਧਾਨ ਹੈ, ਅੰਤ ਨਾ ਪਾਇਆ ਜਾਏ। ਕਥਨੀ ਬਦਨੀ ਨਾ ਪਾਈਐ, ਹਉ ਮੈਂ ਵਿੱਚੋਂ ਜਾਏ। ਸਤਿਗੁਰ ਮਿਲਿਆ ਸਦ ਭੈ ਰਚੈ, ਆਪ ਵਸੈ ਮਨ ਆਏ। ਬੜਾ ਕੀਮਤੀ ਸ਼ਬਦ ਹੈ ਗੁਰੂ ਅਮਰਦਾਸ ਮਹਾਰਾਜ ਜੀ ਦਾ। ਕਹਿੰਦੇ ਜਿਹੜਾ ਗੋਬਿੰਦ ਦਾ ਗੁਣੀ ਨਿਧਾਨ ਖਜ਼ਾਨਾ ਹੈ ਨਾ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ, ਇਹ ਪਰਾਂ ਤੋਂ ਪਰਾਂ। ਕੋਈ ਕਹਿੰਦਾ ਇਵੇਂ ਪ੍ਰਾਪਤੀ ਹੋ ਜਾਏਗੀ, ਕੋਈ ਕਹਿੰਦਾ ਇਵੇਂ ਪ੍ਰਾਪਤੀ ਹੋ ਜਾਏਗੀ, ਕੋਈ ਕਹਿੰਦਾ ਇਵੇਂ ਕਰ ਲਓ। ਗੁਰੂ ਅਮਰਦਾਸ ਜੀ ਕਹਿੰਦੇ ਇਹ ਅੰਤ ਹੈ। ਕਹਿੰਦੇ ਕਿਨਹੀਂ ਤੇਰਾ ਅੰਤ ਨਾ ਪਾਇਆ, ਜਿੱਤ ਦੁਆਰਾ ਉਭਰੈ ਤਿੱਥੈ ਲੇਹੋ ਉਬਾਰ। ਕਹਿੰਦੇ ਇਹ ਅੰਤ ਨਹੀਂ ਹੈ ਇਹਦਾ। ਕਹਿੰਦੇ ਕਥਨੀ ਬਦਨੀ ਨਾ ਪਾਈ ਹੈ, ਕਹਿਣ ਨਾਲ ਨਹੀਂ ਕਿ ਇਵੇਂ ਮਿਲ ਜਾਏਗਾ, ਇਵੇਂ ਕਰਨ ਨਾਲ ਮਿਲੇਗਾ। ਜਿੰਨਾ ਚਿਰ ਤੱਕ ਕਥਨੀ ਬਦਨੀ ਹੈ, ਉਨਾ ਚਿਰ ਤੱਕ ਅਜੇ ਅੰਦਰ ਹੋਮੈ ਬੋਲ ਰਹੀ ਹੈ, ਹੋਮੈ ਵਿੱਚੋਂ ਜਾਏ। ਜਿਸ ਦਿਨ ਹੋਮੈ ਵਿੱਚੋਂ ਜਾਏਗੀ, ਕਥਨੀ ਬਦਨੀ ਖਤਮ ਹੋ ਜਾਏਗੀ, ਚੁੱਪ ਚੁਬੋਲਾ ਹੋ ਜਾਏਗਾ ਗੁਰੂ ਕਾ ਸਿੱਖ। ਸਤਿਗੁਰ ਮਿਲਿਆ ਸਦ ਭੈ ਰਚੈ, ਕਹਿੰਦੇ ਉਸ ਪ੍ਰਭੂ ਦੇ ਮਿੱਠੇ ਭੈ ਦੇ ਵਿੱਚ, ਨਿਰਮਲ ਭਾਉ ਦੇ ਵਿੱਚ ਰਚ ਜਾਏਗਾ। ਕਹਿੰਦੇ ਆਪ ਵਸੈ ਮਨ ਆਏ, ਮਨ ਦੇ ਵਿੱਚ ਉਹ ਪ੍ਰਭੂ ਵਸ ਜਾਏਗਾ। ਫਿਰ ਜ਼ੁਬਾਨ ਤੋਂ ਤੂੰ ਨਹੀਂ ਬੋਲੇਗਾ, ਜ਼ੁਬਾਨ ਤੋਂ ਤੇਰਾ ਪ੍ਰਭੂ ਬੋਲੇਗਾ। ਅੱਖਾਂ ਤੋਂ ਤੂੰ ਨਹੀਂ ਵੇਖੇਗਾ, ਅੱਖਾਂ ਤੋਂ ਉਹ ਵੇਖੇਗਾ, ਕੰਨਾਂ ਤੋਂ ਵੀ ਉਹ ਸੁਣੇਗਾ। ਇਹ ਵਾਲੀ ਅਵਸਥਾ ਮਿਲੇਗੀ ਜੀ। ਭਾਈ ਰੇ ਗੁਰਮੁਖ ਬੂਜੈ ਕੋਏ, ਬਿਨ ਬੂਜੇ ਕਰਮ ਕਮਾਵਣੇ, ਜਨਮ ਪਦਾਰਥ ਖੋਏ ਰਹਾਉ। ਭਾਈ ਰੇ, ਇਹਨੂੰ ਇਸ ਚੀਜ਼ ਨੂੰ, ਇਸ ਹੋਮੇ ਨੂੰ ਗੁਰਮੁਖ ਹੀ ਬੁੱਝ ਸਕਦਾ, ਬੰਦਾ ਨਹੀਂ ਬੁੱਝ ਸਕਦਾ ਆਮ। ਤੇ ਬਿਨਾਂ ਬੁੱਝੇ
ਤੇ ਕੋਈ ਵੀ ਕਰਮ ਜਿੰਨੇ ਵੀ ਕਰਮ ਕਮਾਵਣੇ ਹੈ ਇਹ ਕਹਿੰਦੇ ਇਹ ਸਾਰੇ ਜਨਮ ਨੂੰ ਗਵਾਉਣ ਵਾਲੇ ਹੈ, ਜਨਮ ਦੇ ਸਾਰੇ ਅੰਮ੍ਰਿਤ ਨੂੰ ਖੋਣ ਵਾਲੇ ਹੈ, ਜਨਮ ਪਦਾਰਥ ਦੇ ਜਿੰਨੇ ਵੀ ਇੱਥੇ ਪੁੰਨ ਨੇ ਕਹਿੰਦੇ ਸਭ ਮਿੱਟੀ ਪਲੀਤ ਹੋ ਜਾਂਦੇ ਆ ਇਸ ਹੋਮੈ ਦੇ ਵਿੱਚ ਰਹਾਓ। ਜਿੰਨੀ ਚਾਖਿਆ ਤਿੰਨੀ ਸਾਧ ਪਾਇਆ, ਬਿਨ ਚਾਖੇ ਪਰਮ ਭੁਲਾਏ, ਅੰਮ੍ਰਿਤ ਸਾਚਾ ਨਾਮ ਹੈ ਕਹਿਣਾ ਕਛੂ ਨਾ ਜਾਏ, ਪੀਵਤ ਹੂੰ ਪਰਵਾਨ ਪਿਆ ਪੂਰੇ ਸ਼ਬਦ ਸਮਾਏ। ਗੁਰੂ ਸਾਹਿਬ ਕਹਿੰਦੇ ਕਿ ਜਿਨ੍ਹਾਂ ਨੇ ਸਵਾਦ ਪਾ ਲਿਆ ਕਿਸੇ ਨੂੰ ਕੀ ਦੱਸਣਗੇ। ਹੁਣ ਸਾਨੂੰ ਇੱਥੇ ਬਹਿ ਕੇ ਆਨੰਦ ਆਉਂਦਾ ਹੈ, ਕੋਈ ਪੁੱਛੇ ਭਾਈ ਦੱਸੋ ਤੁਹਾਨੂੰ ਕਿਹੋ ਜਿਹਾ ਆਨੰਦ ਆਉਂਦਾ, ਅਸੀਂ ਕਿਹੋ ਜਿਹਾ ਦੱਸੀਏ ਆਨੰਦ? ਉਹ ਆਨੰਦ ਤੇ ਦੱਸਿਆ ਨਹੀਂ ਜਾ ਸਕਦਾ, ਇੱਥੇ ਆ ਕੇ ਮਾਣਿਆ ਜਾ ਸਕਦਾ ਬਸ। ਔਰ ਇਸ ਆਨੰਦ ਦੀ ਤਲਬ ਸਾਰਾ ਦਿਨ ਸਵੇਰ ਤੋਂ ਸ਼ੁਰੂ ਹੋ ਜਾਂਦੀ ਹੈ, ਘੜੀ ਵੇਖਦੇ ਆ ਸ਼ਾਮ ਹੋਏ, ਬੈਠ ਕੇ ਬਾਣੀ ਪੜੀਏ, ਸ਼ਬਦ ਵਿਚਾਰ ਕਰੀਏ। ਗੁਰੂ ਸਾਹਿਬ ਕਹਿੰਦੇ ਇਹ ਹੈ ਜਿਨੀ ਚਾਖਿਆ ਤਿਨੀ ਸਾਧ ਪਾਇਆ। ਜਿਹਨੇ ਇੱਕ ਵਾਰੀ ਚੱਖ ਲਿਆ ਕਹਿੰਦੇ ਉਹਨਾਂ ਨੂੰ ਸਵਾਦ ਆਉਣਾ ਸ਼ੁਰੂ ਹੋ ਜਾਂਦਾ, ਪਰ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਜਿਨ੍ਹਾਂ ਨੇ ਚਾਖਿਆ ਹੀ ਨਹੀਂ, ਕਹਿੰਦੇ ਉਹ ਭਰਮ ਦੇ ਵਿੱਚ ਭੁਲਾਏ ਰਹਿੰਦੇ, ਕਹਿੰਦੇ ਕੋਈ ਗੱਲ ਹੀ ਨਹੀਂ, ਕਹਿੰਦੇ ਸ਼ਬਦ ਪੜ੍ਹ ਲੈਂਦੇ ਹਾਂ, ਵਿਚਾਰ ਲੈਂਦੇ ਹਾਂ, ਠੀਕ ਹੈ ਤੁਰੀ ਜਾ ਰਿਹਾ, ਮਹਾਰਾਜ ਜੀ ਦੀ ਬਾਣੀ ਪੜ੍ਹ ਲੈਂਦੇ ਹਾਂ, ਗੁਰਦੁਆਰੇ ਆ ਜਾਂਦੇ, ਪਰ ਸ਼ਬਦ ਨੂੰ ਵਿਚਾਰਨਾ ਜ਼ਰੂਰੀ ਹੈ। ਅੱਗੇ ਕਹਿੰਦੇ ਗੁਰੂ ਸਾਹਿਬ ਅੰਮ੍ਰਿਤ ਸਾਚਾ ਨਾਮ ਹੈ ਕਹਿਣਾ ਕਛੂ ਨਾ ਜਾਏ। ਇਸ ਅੰਮ੍ਰਿਤ ਨੂੰ ਕੌਣ ਬਿਆਨ ਕਰ ਸਕਦਾ, ਇਸ ਨਾਮ ਬਾਰੇ ਕੌਣ ਕੁਛ ਕਹਿ ਸਕਦਾ, ਪਰ ਇਹ ਹੈ ਪੀਵਤ ਹੂੰ ਪਰਵਾਨ ਭਇਆ ਪੂਰੇ ਸ਼ਬਦ ਸਮਾਏ। ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਸ਼ਬਦ ਦੀ ਵਿਚਾਰ ਦੇ ਨਾਲ ਇਹ ਪੂਰਾ ਗਿਆਨ ਪੀ ਕੇ ਭਾਵ ਇਹਨੂੰ ਧਿਆ ਕੇ ਅੰਦਰ ਵਸਾ ਕੇ ਉਸ ਪ੍ਰਭੂ ਦੇ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ ਜੀ। ਆਪੇ ਦੇ ਤਾਂ ਪਾਈਐ ਹੋਰ ਕਰਨਾ ਪਿਛੂ ਨਾ ਜਾਏ, ਦੇਵਣ ਵਾਲੇ ਕਹਿ ਹੱਥ ਦਾਤ ਹੈ ਗੁਰੂ ਦੁਆਰੇ ਪਾਏ, ਜਿਹਾ ਕੀ ਤੋਨ ਤੇਹਾ ਹੋਆ ਜਿਹੇ ਕਰਮ ਕਮਾਏ। ਬੜਾ ਸਪਸ਼ਟ ਹੈ, ਦੇਣ ਵਾਲਾ ਉਹ ਆਪ ਹੈ, ਜੋ ਉਹਨੇ ਦੇਣਾ ਉਹੀ ਅਸੀਂ ਪਾਉਣਾ, ਹੋਰ ਕਹਿਣਾ ਕਿਛੂ ਨਾ ਜਾਏ। ਅਸੀਂ ਉਲਾਂਬਾ ਨਹੀਂ ਦੇ ਸਕਦੇ, ਜੋ ਮਿਲ ਗਿਆ ਬਸ ਸ਼ੁਕਰ ਕਰੀਏ, ਜੋ ਨਹੀਂ ਮਿਲਿਆ ਉਲਾਂਬਾ ਨਾ ਕਰੀਏ, ਬਸ ਅਰਦਾਸ ਕਰ ਦਈਏ। ਅਰਦਾਸ ਕਰਨਾ ਸਾਡਾ ਹੱਕ ਹੈ, ਉਲਾਂਬਾ ਦੇਣਾ ਸਾਡਾ ਹੱਕ ਨਹੀਂ ਹੈ, ਅਸੀਂ ਉਲਾਂਬਾ ਨਹੀਂ ਦੇ ਸਕਦੇ। ਗੁਰੂ ਸਾਹਿਬ ਕਹਿੰਦੇ ਅੱਗੇ ਇੱਕ ਕੰਮ ਕਰੋ, ਦੇਵਣ ਵਾਲੇ ਕਹਿ ਹੱਥ ਦਾਤ ਹੈ ਗੁਰੂ ਦੁਆਰਾ, ਗੁਰੂ ਦੇ ਦੁਆਰਾ। ਇਹ ਦਾਤ ਗੁਰੂ ਵੱਲੋਂ ਹੀ ਮਿਲਣੀ ਹੈ, ਇਹ ਦਾਤ ਸਾਡੀ ਸਮਰੱਥਾ ਵਿੱਚੋਂ ਨਹੀਂ ਮਿਲਣੀ, ਜਿਹੜੀ ਵੀ ਨਾਮ ਦੀ ਅਤੇ ਇਹ ਬਖਸ਼ਿਸ਼ ਦੀ ਦਾਤ ਗੁਰੂ ਦੁਆਰਾ ਮਿਲੇਗੀ, ਇਹ ਮਿਲੇਗੀ ਜਿਹਾ ਕੀਤੋਨ ਤੇਹਾ ਹੋਆ ਜਿਹਾ ਕਰਮ ਕਮਾਏ। ਹੁਣ ਕਰਮਾਂ ਦਾ ਧਿਆਨ ਰੱਖਣਾ ਬੜਾ ਜ਼ਰੂਰੀ ਹੈ। ਗੁਰੂ ਅਮਰਦਾਸ ਜੀ ਕਹਿੰਦੇ ਹੁਣ ਜੇ ਬਾਣੀ ਪੜ੍ਹਨ ਲੱਗੇ ਹੋ, ਬਾਣੀ ਵਿਚਾਰਨ ਲੱਗੇ ਹੋ, ਕਰਮਾਂ 'ਤੇ ਧਿਆਨ ਰੱਖੋ, ਮਾੜਾ ਕਦਮ ਨਾ ਰੱਖੋ, ਸੁਕ੍ਰਿਤ ਕਿਰਤ ਕਰੋ। ਇਸ ਤਰ੍ਹਾਂ ਕਦਮ ਰੱਖੋ ਕਿ ਜਿਹੜਾ ਕਦਮ ਸੱਚ ਦੇ ਮਾਰਗ ਦਾ ਹੋਏ, ਝੂਠ ਤੋਂ ਗੁਰਹੇਜ਼ ਕਰੋ, ਨਿੰਦਾ ਤੋਂ ਗੁਰਹੇਜ਼ ਕਰੋ, ਚੁਗਲੀ ਤੋਂ ਗੁਰਹੇਜ਼ ਕਰੋ, ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚੋ ਜੀ। ਜਤ ਸਤ ਸੰਜਮ ਨਾਮ ਹੈ ਵਿਣ ਨਾਵੈ ਨਿਰਮਲ ਨਾ ਹੋਏ, ਪੂਰੇ ਭਾਗ ਨਾਮ ਮਨ ਵਸੈ ਸ਼ਬਦ ਮਿਲਾਵਾ ਹੋਏ, ਨਾਨਕ ਸਹਿਜੇ ਹੀ ਰੰਗ ਵਰਤਦਾ ਹਰ ਗੁਣ ਪਾਵੈ ਸੋਏ। ਵਾਹ ਵਾਹ, ਬੇਅੰਤ ਨੇ ਗੁਰੂ ਅਮਰਦਾਸ ਮਹਾਰਾਜ ਜੀ ਬੇਅੰਤ ਨੇ। ਜਿਹੜਾ ਸਵਾਲ ਅਸੀਂ ਪਾਇਆ ਸੀ ਉਹਦਾ ਉੱਤਰ ਮਿਲ ਗਿਆ ਕਿ ਅਸੀਂ ਨਾ ਪਾਪ ਕਰਦੇ ਹਾਂ ਨਾ ਪੁੰਨ ਕਰਦੇ ਹਾਂ, ਸਾਨੂੰ ਨਾਮ ਜਪਣ ਦੀ ਕੋਈ ਲੋੜ ਹੈ, ਸਾਨੂੰ ਤਾਂ ਲੋੜ ਹੀ ਨਹੀਂ, ਅਸੀਂ ਮਾੜਾ ਕੰਮ ਹੀ ਨਹੀਂ ਕਰਦੇ। ਗੁਰੂ ਸਾਹਿਬ ਨੇ ਜਵਾਬ ਦੇ ਦਿੱਤਾ, ਜਤ ਸਤ ਸੰਜਮ ਨਾਮ ਹੈ ਵਿਣ ਨਾਵੈ ਨਿਰਮਲ ਨਾ ਹੋਏ। ਭਾਵੇਂ ਜਤ ਕਮਾ ਲਈਏ, ਸਤ ਕਮਾ ਲਈਏ, ਸੰਜਮ ਕਮਾ ਲਈਏ, ਜੀ ਪਾਪ ਹੀ ਨਹੀਂ ਕਰਦੇ, ਸਾਨੂੰ ਕੀ ਕਰਨਾ ਨਾਮ ਜਪ ਕੇ। ਗੁਰੂ ਅਮਰਦਾਸ ਜੀ ਨੇ ਫੈਸਲਾ ਕਰਤਾ, ਕਹਿੰਦੇ ਵਿਣ ਨਾਵੈ ਨਿਰਮਲ ਨਾ ਹੋਏ, ਨਾਮ ਤੇ ਜਪਣਾ ਹੀ ਪਏਗਾ, ਜੇ ਪਾਪ ਨਹੀਂ ਵੀ ਕਰਦਾ ਤਾਂ ਵੀ ਨਾਮ ਜਪਣਾ ਪਏਗਾ ਨਿਰਮਲ ਹੋਣ ਲਈ। ਇਹ ਪੂਰਾ ਭਾਗ ਜਿਹੜਾ ਇਹ ਪੂਰੇ ਭਾਗਾਂ ਦੇ ਨਾਲ ਨਾਮ ਮਨ ਦੇ ਵਿੱਚ ਵਸੇਗਾ ਤੇ ਇਹਦਾ ਮਿਲਾਵਾ ਸਿਰਫ ਇੱਕੋ ਇੱਕ ਚੀਜ਼ ਦੇ ਨਾਲ ਹੋਏਗਾ, ਉਹ ਹੈ ਸ਼ਬਦ। ਸ਼ਬਦ ਦਾ ਲੜਨਾ ਛੱਡੇ ਗੁਰੂ ਕਾ ਸਿੱਖ, ਨਾਨਕ ਸਹਿਜੇ ਹੀ ਰੰਗ ਵਰਤਦਾ ਹਰ ਗੁਣ ਪਾਵੈ ਸੋਏ। ਇਹ ਉਸ ਪ੍ਰਭੂ ਦਾ ਰੰਗ ਹਰ ਇੱਕ ਜ਼ਰੇ ਜ਼ਰੇ 'ਚ ਸਹਿਜੀ ਦਿਸਣਾ ਸ਼ੁਰੂ ਹੋ ਜਾਏਗਾ। ਜੇ ਰੋਲਾ ਪੈ ਰਿਹਾ ਬਾਹਰ ਤੇ ਗੁਰੂ ਕੇ ਸਿੱਖ ਨੂੰ ਉਹਦੇ ਵਿੱਚੋਂ ਵੀ ਗੁਰੂ ਗੁਰੂ ਦੀਆਂ ਧੁਨਾਂ ਸੁਣਨਗੀਆਂ, ਇਹ ਰੰਗ ਰਸ ਜਾਏਗਾ ਹਰ ਇੱਕ ਜ਼ਰੇ ਜ਼ਰੇ 'ਚ ਉਹਦਾ ਹੀ ਉਸ ਜੋਤ ਦਾ
ਝਲਕਾਰਾ ਪਏਗਾ। ਗੁਰੂ ਸਾਹਿਬ ਕਹਿੰਦੇ ਆ ਇਸ ਤਰ੍ਹਾਂ ਹਰੀ ਦੇ ਗੁਣ ਹਿਰਦੇ ਦੇ ਵਿੱਚ ਗੁਰੂ ਕਾ ਸਿੱਖ ਪਾਲੇਗਾ ਵਿਚਾਰ ਕਰਦਿਆਂ ਬਿਨ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ। 5-7 ਮਿੰਟ ਅੱਜ ਮੈਂ ਵੱਧ ਲੈ ਲਏ, ਮੈਨੂੰ ਖਿਮਾ ਬਖਸ਼ਿਓ ਜੀ। ਬਹੁਤ ਬੇਅੰਤ ਕਿਰਪਾਵਾਂ ਬਖਸ਼ਿਸ਼ਾਂ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀਆਂ, ਉਹਨਾਂ ਦਾ ਕੱਲ੍ਹ ਗੁਰਤਾ ਗੱਦੀ ਦਿਵਸ, ਆਪ ਸਾਰਿਆਂ ਨੂੰ ਮੁਬਾਰਕਾਂ। ਕੱਲ੍ਹ ਵਿਚਾਰ ਨਹੀਂ ਹੋਣੀ, ਅੱਜ ਹੀ ਆਪ ਸਾਰਿਆਂ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਕੋਟਾਨ-ਕੋਟ ਮੁਬਾਰਕਾਂ ਖੁਸ਼ੀਆਂ। ਸਤਿਗੁਰ ਮੇਰ ਕਰਨ, ਬਾਣੀ ਪੜ੍ਹੀ ਸੁਣੀ ਹਿਰਦੇ ਵਿੱਚ ਵਸੇ, ਵਿਚਾਰ ਕਰਦਿਆਂ ਹੋਈ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਬਖਸ਼ ਦੇਣਾ ਜੀ। ਸਾਰੀ ਗਲਤੀਆਂ ਮੇਰੀ ਝੋਲੀ 'ਚ ਪਾਓ, ਗੁਰੂ ਬਖਸ਼ੀ ਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।